ਸਤਿ ਸ਼੍ਰੀ ਅਕਾਲ ਜੀ ਐਂਡ ਵੈਲਕਮ ਟੂ ਦ ਸ਼ੋ। ਜਿੱਦਾਂ ਤੁਹਾਨੂੰ ਪਤਾ ਹੈ ਅੱਜ ਅਸੀਂ ਇਮੀਗ੍ਰੇਸ਼ਨ ਦੀ ਗੱਲਾਂ ਨਹੀਂ ਕਰੀਦੀਆਂ, ਉਹ ਅਸੀਂ ਫਰਾਈਡੇ ਲਈ ਸੇਵ ਕਰਦੀਆਂ ਬਟ ਅੱਜ ਅਸੀਂ ਜੋ ਗੱਲ ਕਰਦੇ ਹਾਂ ਕਮਿਊਨਿਟੀ ਦੀ ਗੱਲ ਕਰਦੇ ਹਾਂ, ਕੁਛ ਇੱਦਾਂ ਦੇ ਇਸ਼ੂਜ਼ ਤੁਹਾਡੇ ਨਾਲ ਗੱਲ ਕਰਦੇ ਜੋ ਕਿ ਤੁਹਾਨੂੰ ਅਫੈਕਟ ਕਰਦੇ, ਸਾਨੂੰ ਵੀ ਅਫੈਕਟ ਕਰਦੇ, ਤੁਹਾਡੀ ਵੀ ਨੌਲੇਜ ਵਧੇ, ਸਾਡੀ ਵੀ ਨੌਲੇਜ ਵਧੇ ਨਾਲ ਦੀ ਨਾਲ। ਅਤੇ ਜਿਸ ਤਰ੍ਹਾਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਅਖਬਾਰਾਂ 'ਚ ਕਿ ਜੀ ਇੰਡੀਆ ਵਿੱਚ ਵੀ ਇੰਗਲੈਂਡ ਵਿੱਚ ਵੀ ਪੋਲੀਟਿਕਸ ਨੰਬਰ 1 ਅਖਬਾਰਾਂ 'ਚ ਆ ਰਹੀ ਹੈ। ਇਲੈਕਸ਼ਨਾਂ ਹੋ ਰਹੀਆਂ ਜੀ ਇਸ ਸਾਲ, ਮੇਰਾ ਖਿਆਲ ਮਈ 'ਚ ਹੋਣੀਆਂ ਇੱਥੇ ਇੰਗਲੈਂਡ 'ਚ, ਦਿੱਲੀ 'ਚ ਤਾਂ ਮੇਰੇ ਖਿਆਲ ਕੱਲ੍ਹ ਨੂੰ ਪਰਸੋਂ ਨੂੰ ਹੋ ਰਹੀਆਂ, ਤਕਰੀਬਨ ਇਸ ਹਫ਼ਤੇ ਹੀ ਹੋ ਰਹੀਆਂ ਇਲੈਕਸ਼ਨਾਂ। ਸੋ ਪੋਲੀਟਿਕਸ ਦਾ ਮਾਹੌਲ ਆ ਸਾਰੇ ਕਿਤੇ। ਤਾਂ ਅੱਜ ਵੀ ਸਾਡੇ ਜੋ ਗੈਸਟ ਆ, ਐਕਚੁਅਲੀ ਇਹਨਾਂ ਨੂੰ ਮੈਂ ਪੋਲੀਟੀਸ਼ੀਅਨ ਨਹੀਂ ਸਕਦਾ ਬਿਕੋਜ਼ it's too honest। ਉਹ ਸਾਡੇ ਅੱਗੇ ਹੀ ਆ ਜੀ ਕਿ ਖੁੱਲੀ ਗੱਲ ਕਰਦੇ ਆ। ਡਾਕਟਰ ਵੀ ਹੈਗੇ ਆ ਫਸਟ ਐਂਡ ਫੋਰਮੋਸਟ, ਤੇ ਆਲਸੋ ਲੰਡਨ ਅਸੈਂਬਲੀ ਦਾ ਵੀ ਮੈਂਬਰ ਹੈਗੇ ਆ ਡਾਕਟਰ ਓਂਕਾਰ ਸਹੋਤਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਪਹਿਲਾਂ ਸਾਨੂੰ ਇਹ ਦੱਸੋ ਕਿ ਥੋੜ੍ਹਾ ਆਪਣੇ ਬੈਕਗਰਾਊਂਡ ਬਾਰੇ ਦੱਸੋ ਕਿ ਤੁਸੀਂ ਡਾਕਟਰ ਹੋ ਕੇ ਪੋਲੀਟੀਸ਼ੀਅਨ ਕਿੱਦਾਂ ਬਣੇ। ਦੇਖੋ ਪਹਿਲਾਂ ਤਾਂ ਇਹ ਗੱਲ ਹੈ ਕਿ ਮੇਰਾ ਬੈਕਗਰਾਊਂਡ ਕਿ ਮੈਂ ਸਾਊਥ ਹਾਲ 'ਚ ਮੇਰੀ ਮੈਂ ਨਿਕਾਹ ਹੁੰਦਾ ਆ ਗਿਆ ਸੀ 1960s ਵਿੱਚ। ਓਕੇ। ਤੇ ਵੈਸੇ ਤਾਂ ਮੈਂ ਇੱਕ ਜ਼ਿਮੀਦਾਰ ਪਰਿਵਾਰ 'ਚੋਂ ਹੈਗਾ ਆ। ਹਾਂਜੀ। ਕਿ ਮੈਂ ਆਪਣੇ ਹੱਥ ਦੇਖਦਾ ਤਾਂ ਮਹਿਸੂਸ ਕਰਦਾ ਕਿ ਹਾਲ ਬਾਉਣ ਨੂੰ ਬਣੇ ਸੀਗੇ, ਟੀਕੇ ਕਿੱਦਾਂ ਲਾਉਣ ਲੱਗ ਪਿਆ। ਇਹ ਵੈਸੇ ਉਹਦੀ ਰਹਿਮਤ ਕਹਿੰਦਾ ਕਿ ਮੇਰੇ ਬਾਬਾ ਜੀ ਦੀ ਪਹਿਲੇ ਸੀਗਾ ਖਾਸ ਕਿ ਮੇਰਾ ਪੁੱਤ ਪੜ੍ਹ ਜਾਵੇ, ਪੋਤਾ ਪੜ੍ਹ। ਦੂਜੀ ਗੱਲ ਹੈ ਕਿ ਜੇ ਪੜ੍ਹਾਈ ਹੈਗੀ ਆ ਉਹ ਤੁਹਾਨੂੰ ਕਿਸੇ ਗਰੀਬੀ ਵਿੱਚੋਂ ਨਿਕਲਣਾ ਹੋਵੇ ਤਾਂ ਉਹ ਪੜ੍ਹਾਈ ਇੱਕ ਬੜਾ ਚੰਗਾ ਸਾਧਨ ਹੈਗਾ ਆ। ਸੋ ਜਿਹੜੀ ਡਾਕਟਰੀ ਹੈਗੀ ਆ ਹੈ ਕਿ ਮੇਰੇ ਫਾਦਰ ਵੀ ਮਜ਼ਦੂਰ ਸੀਗੇ, ਇੱਥੇ ਫੈਕਟਰੀ ਕੰਮ ਕਰਦੇ ਸੀਗੇ, ਤੇ ਉਹ ਚਾਹੁੰਦੇ ਕਿ ਸਾਡੀ ਜਿਹੜੀ ਅਗਲੀ ਪੀੜ੍ਹੀ ਆ ਉਹ ਸਾਡੇ ਨੂੰ ਬਿਹਤਰ ਕਰੇ। ਇਖਤਾਰ ਸੀ ਜੀ ਲੋਕ ਆਪਣਾ ਸੇਵਾ ਸੀਗੀ, ਇਹ ਬੜੀ ਸੀਗੀ ਡਾਕਟਰੀ ਜਿਹਾ ਹੈ ਕਿ ਤੁਸੀਂ ਲੋਕਾਂ ਨਾਲ ਸੇਵਾ ਕਰ ਸਕਦੇ। ਇੰਡੀਆ ਵਿੱਚੋਂ ਆਏ ਸੀਗੇ, ਉੱਥੇ ਡਾਕਟਰ ਦੀ ਬੜੀ ਇੱਜ਼ਤ ਵਾ, ਇੱਥੇ ਵੀ ਇੱਜ਼ਤ ਬੜੀ ਹੈਗੀ ਆ, ਕਮਾਈ ਵੀ ਚੰਗੀ ਹੈਗੀ ਆ, ਤੇ ਇੱਕ ਸੇਵਾ ਕਰਨ ਦਾ ਢੰਗ ਵੀ ਹੈਗਾ। ਉਹ ਇਹ ਭਾਵਨਾ ਸੀ ਸੇਵਾ ਕਰਨ ਦੀ, ਉਹ ਮੇਰੇ 'ਚ ਕਾਫੀ ਮੇਰੇ ਫਾਦਰ ਹੋਣੀ ਤੇ ਬਾਬਾ ਜੀ ਹੋਣੀ ਭਰੀ ਹੈਗੀ ਆ, ਤੇ ਉਹਦੇ ਮੇਰੇ ਸਦਕੇ ਮੈਂ ਡਾਕਟਰ ਬਣ ਗਿਆ। ਤੁਸੀਂ ਕੁਆਲੀਫਾਈ ਕਦੋਂ ਹੋਏ ਐਜ਼ ਅ ਡਾਕਟਰ? ਮੈਂ 1984 ਚੋਂ ਇੱਥੋਂ MBBS ਕੀਤੀ ਹੈਗੀ ਆ ਸ਼ੈਫੀਲਡ ਯੂਨੀਵਰਸਿਟੀ ਚੋਂ। ਉਹੀ ਮੈਂ 6 ਸਾਲ ਗਿਆ ਸੀ ਕਿ ਮੈਂ ਸਾਊਥ ਛੱਡਦਾ ਆ, ਮੈਂ ਉਦਾਸ ਮਹਿਸੂਸ ਹੋਣ ਲੱਗ ਪੈਂਦਾ, ਦੂਰ ਨਹੀਂ ਰਹਿੰਦਾ। ਤੇ ਮੈਂ ਫਿਰ ਸ਼ੈਫੀਲਡ ਗਿਆ ਸੀ ਮੈਡੀਕਲ ਸਕੂਲ ਕਰਨ ਨੂੰ, ਉੱਥੇ ਮੈਡੀਸਨ ਕੀਤੀ 84 'ਚ, ਤੇ ਫਿਰ ਮੈਂ ਮੁੜ ਕੇ 89 'ਚ ਆ ਗਿਆ ਸੀਗਾ ਹੈਨੋਵਲ 'ਚ। ਤੇ ਪਰ ਮੇਰੀ ਰਿਹਾ ਮੈਂ ਸਾਊਥ ਹਾਲ ਜੀ ਹੈਗੇ ਆ। ਤੁਸੀਂ ਤੁਹਾਡੀ ਪਾਲਣਾ ਸਾਊਥ ਹਾਲ 'ਚ ਹੋਈ ਆ ਜੀ, ਐਂਡ ਤੁਸੀਂ ਪ੍ਰੈਕਟਿਸ ਵੀ ਸਾਊਥ ਹਾਲ 'ਚ ਹੀ ਕਰਦੇ ਆ? ਹਾਂਜੀ। ਤੁਸੀਂ ਸਾਊਥ ਹਾਲ 'ਚ ਜਦੋਂ ਪ੍ਰੈਕਟਿਸ ਕਰਦੇ ਆ ਓਬਵੀਅਸਲੀ ਤੁਹਾਨੂੰ ਪੜ੍ਹਾਈ ਤਾਂ ਇੱਕ ਪਾਸੇ, ਪਰ ਤੁਹਾਨੂੰ ਲੈਂਗੁਏਜ ਦਾ ਕਿੱਦਾਂ ਸਕਿੱਲਸ ਦੀ ਬਹੁਤ ਲੋੜ ਪਈ। ਉਹ ਤਾਂ ਕੁਦਰਤੀ ਤੁਹਾਡੀ ਪੰਜਾਬੀ ਬਹੁਤ ਸਾਫ਼ ਆ ਜੀ। ਪਹਿਲੀ ਤਾਂ ਗੱਲ ਹੈ ਕਿ ਦੇਖੋ ਪਹਿਲੇ ਜੇ ਆਪਣੇ ਲੋਕ ਹੈਗੇ ਨੇ ਉਹ ਮੋਸਟਲੀ ਪੰਜਾਬੀ ਬੋਲਦੇ ਨੇ, ਤੇ ਜੇ ਡਾਕਟਰੀ ਪੰਜਾਬੀ ਨਹੀਂ ਜਾਣਦਾ ਸਾਊਥ ਹਾਲ 'ਚ ਉਹ ਕਾਮਯਾਬ ਕਾਮਯਾਬ ਜੀ ਹੋ ਸਕਦਾ, ਬੜਾ ਔਖਾ। ਆਦਿ ਹੁਣ ਅਸੀਂ ਕਿਸੇ ਗੱਲ ਕਰੀਏ ਪੁਲਿਸ ਪੇਸ਼ੈਂਟ ਨਾਲ, ਤਾਂ ਪਹਿਲਾਂ ਸਾਨੂੰ ਪੁਲਿਸ ਨਹੀਂ ਸਮਝ ਆਉਂਦੀ, ਉਹਨੂੰ ਪੰਜਾਬੀ ਨਹੀਂ ਆਉਂਦੀ, ਟ੍ਰਾਂਸਲੇਟਰ ਸੱਦੀ ਦਾ ਉਹ ਗੱਲ ਉਹੀ ਹਾਲਾਤ ਹੈਗੇ ਆ। ਤੇ ਉਹ ਇੱਕ ਸਾਊਥ ਹਾਲ ਦੇ ਵਿੱਚ ਪੰਜਾਬੀ ਜੇ ਤੁਸੀਂ ਨਹੀਂ ਜਾਣਦੇ ਤਾਂ ਬੜਾ ਔਖਾ ਹੈ। ਹੁਣ ਤਾਂ ਆਹ ਗੱਲ ਕਿ ਜੇ ਬੰਦਾ ਪੰਜਾਬੀ ਨਹੀਂ ਜਾਣਦਾ ਸਾਊਥ ਹਾਲ 'ਚ ਉਹਦੀ ਇਨਕੁਆਇਰੀ ਕਰੀ ਜਾਂਦੀ ਹੈ ਕਿ ਕਿਉਂ ਨਹੀਂ ਸਿੱਖੇ ਪੰਜਾਬੀ। ਉਸ ਉਹ ਮੇਰਾ ਫਾਇਦਾ ਕਿ ਮੈਂ ਪੰਜਾਬੀ ਮੇਰੀ ਪੰਜਾਬੀ ਜਿਹੜੀ ਹੈਗੀ ਉਹ ਮੈਂ ਪੜ੍ਹਿਆ ਸਾਰੇ ਇੱਥੇ ਹਾਂ। ਪਰਿਵਾਰ ਵਿੱਚ ਮੇਰੇ ਦਾਦੀ ਬਾਬਾ ਜੀ ਮੇਰੀ ਮਦਰ ਹੋਣੀ ਤੇ ਉਹ ਸਾਰੇ ਪੰਜਾਬੀ ਬੋਲਦੇ ਸੀ, ਤੇ ਉਹਦੇ ਕਰਕੇ ਮੇਰੀ ਪੰਜਾਬੀ ਚੰਗੀ। ਸਾਰੇ 5 ਭੈਣ ਭਰਾ ਇੱਥੇ ਜਿਹੜੇ ਮੇਰਾ ਪ੍ਰਦੇਸ਼ ਮੇਰੀ ਇੰਡੀਆ ਵੀ ਹੈਗੀ, ਮੇਰੇ ਜੇ ਭੈਣ ਭਰਾ ਇੱਥੇ ਜੰਮੇ ਉਹ ਵੀ ਪੰਜਾਬੀ ਚੰਗੀ ਤਰ੍ਹਾਂ ਬੋਲਦੇ ਹੈਗੇ ਨੇ। ਸੋ ਉਹ ਬੜਾ ਫਾਇਦਾ। ਫਿਰ ਦੇਖੋ ਦੂਜੀ ਗੱਲ ਹੈਗੀ ਕਿੱਥੇ ਆਪਣਾਪਨ ਬੜਾ ਮਹਿਸੂਸ ਹੈਗਾ। ਮੇਰੀ ਪ੍ਰੈਕਟਿਸ ਹੈਨੋਵਲ 'ਚ ਵੀ ਹੈਗੀ ਆ। ਉਸ ਤੋਂ ਬਾਅਦ ਮੈਂ ਸਾਊਥ ਹਾਲ ਆਇਆ। ਜੇ ਆਪਣੇ ਪੇਸ਼ੈਂਟ ਵੀ ਹੈਗੇ ਆ ਉਹ ਕਹਿੰਦੇ ਵੀ ਜਾਂ ਤੁਸੀਂ ਪ੍ਰਗਟ ਸਿੰਘ ਪਟਵਾਰੀ ਦੇ ਲੜਕੇ ਆ, ਤੁਹਾਡੀ ਦੁਕਾਨ ਹੁੰਦੀ ਸੀਗੀ, ਜਾਂ ਤੁਸੀਂ ਪਿੰਡੋਂ ਕਿਹੜੇ ਆਏ ਹੈਗੇ ਆ, ਉਹਨੇ ਪਿੰਡ ਦੀ ਭਲਾ ਗੱਲ। ਹੁਣ ਵੀ ਦੇਖੋ ਅੱਜ ਮੈਂ 2 ਪੇਸ਼ੈਂਟ ਦੇਖੇ ਸਾਡੇ ਪਿੰਡ ਇਲਾਕੇ ਦੇ ਹੈਗੇ ਆ, ਉਹਨੇ ਪਹਿਲਾਂ ਪਿੰਡ ਦੀ ਗੱਲ ਕੀਤੀ, ਕੀ ਹਾਲ ਹੈਗਾ ਆ। ਉਹ ਜਿਹੜਾ ਆਪਣਾਪਨ ਹੈਗਾ ਮਹਿਸੂਸ ਕਰਨਾ ਆਪਣੇ ਲੋਕਾਂ ਵਿੱਚ, ਉਹ ਸਾਨੂੰ ਡਾਕਟਰ ਨੂੰ ਵੀ ਚੰਗਾ ਲੱਗਦਾ ਕਿ ਮੈਂ ਆਪਣੇ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ ਆ। ਕੋਈ ਗੱਲ ਕਿ ਕਿੱਦਾਂ ਕੋਈ ਆਪਣੇ ਪਿੰਡ ਦਾ ਮੁੰਡਾ ਪਟਵਾਰੀ ਲੱਗਾ ਹੋਵੇ ਤੇ ਘਰ ਆਵੇ ਮੁੜ ਕੇ, ਤਾਂ ਉਹਦੀ ਚੰਗੀ ਉਹਦੀ ਇੱਜ਼ਤ ਵੀ ਹੈਗੀ, ਉਹਨੂੰ ਜਿਹੜਾ ਮਾਣ ਆਉਂਦਾ ਆ ਕਿ ਮੈਂ ਆਪਣੇ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ। ਤੁਸੀਂ ਆਪਣੇ ਵਿੱਚ ਕਦੇ ਮਹਿਸੂਸ ਕੀਤਾ ਕਿ ਤੁਹਾਡੇ ਤੇ ਪ੍ਰੈਸ਼ਰ ਸੀਗਾ? Was there a lot of pressure on you to get an education and qualify as a doctor? Was it ਪਹਿਲਾਂ ਤੇ ਤੁਹਾਡੇ ਲਈ plan map out ਕੀਤੀ ਸੀ, ਜਾਂ was it something that it just came to you, hold on, let me study and be a doctor? I think I have plan out ਕੀਤਾ ਸੀਗਾ ਮੇਰੇ ਬਾਬਾ ਜੀ ਹੁਣੀ। So your ਬਾਬਾ ਪਹਿਲਾਂ ਖਾਏ ਸੀ ਕਿ ਮੇਰੇ ਫਾਦਰ ਹੁਣੀ ਪੜ੍ਹ ਜਾਣ ਤੇ ਆਹ ਕੋਈ ਪੜ੍ਹਾਈ ਨਾਲ ਕਿਤੇ ਬਣੇ, ਉਹ ਆਪ ਮੈਟ੍ਰਿਕ ਸੀਗੇ। ਉਹਨੇ ਮਹਿਸੂਸ ਕੀਤਾ ਕਿ ਆਹ ਜ਼ਿਮੀਦਾਰ ਪਰਿਵਾਰ ਨਿਕਲ ਨੂੰ ਜਾਂ ਉਹਦੀ ਮਿਲਟੀ ਜਾਓ
ਆਰਮੀ ਜਾਓ ਜਾਂ ਫਿਰ ਤੁਸੀਂ ਕੋਈ ਡਿਗਰੀ ਕਰੋ ਤੇ ਆਹ ਵੀ ਕੋਈ ਗੱਲ ਨਹੀਂ ਹੈ ਕਿ ਤੁਸੀਂ MA ਕਰਕੇ ਬਸ ਡਾਕਟਰ ਲੱਗ ਜਾਓ ਜੇ ਚੰਗੀ ਡਿਗਰੀ ਕਰਦੇ ਚੰਗੀ ਕਰੋ ਤਾਂ ਉਹਨਾਂ ਦਾ ਮੈਂ ਬਾਬੂ ਕੀਤਾ ਅੱਜ ਕਿ ਮੈਂ ਓਂਕਾਰ ਨੂੰ ਡਾਕਟਰ ਬਣਾਉਣਾ ਤੇ ਪਿੰਡੋਂ ਵੀ ਨਾਲ ਆਏ ਹੈਗੇ ਆ ਕਿ ਰਿਟਾਇਰ ਹੋ ਗਏ ਫਿਰ ਵੀ ਇੱਥੇ ਮੁੜ ਕੇ ਪਿੰਡ ਨਹੀਂ ਗਏ ਇੱਥੇ ਰਹੇ ਹੈਗੇ ਆ ਤਾਂ ਉਹਨਾਂ ਦਾ ਪਰਪਸ ਸੀਗਾ ਕਿ ਮੈਂ ਇਹਨੂੰ ਡਾਕਟਰ ਬਣਾਉਣਾ ਪਰ ਉਹ ਵਕਤ ਨਾਲ ਮੇਰੀ ਉਹਦੀ ਜਿਹੜੀ ਸ਼ੌਕ ਸੀ ਜਾਂ ਉਹਦੀ ਖਾਹਿਸ਼ ਸੀਗੀ ਉਹ ਮੇਰਾ ਵੀ ਸ਼ੌਕ ਬਣ ਗਿਆ ਉਹ ਟ੍ਰੇਨਿੰਗ ਸੀਗੀ similar to me really I think my dad always said in vakil brona so we had blinkers on and it's just like hor kisi cheez al dekhe you become a vakil and then when you actually do it you think actually I quite enjoy this absolutely and it becomes a part of your life you being a lawyer you've never looked back it's a secure environment a secure job you enjoy your work you're helping people and it's a sound profession it could be a lot worse yes you know and I think also question it comes from a sort of thinking of our parents well hold on ਅਸੀਂ ਤਾਂ ਲੇਬਰ ਕਰਦੇ ਆ ਮਿੱਟੀ ਪੱਕਦੇ ਆ you know so but we don't want our kids to go through the same thing that's right and so education is held in quite high esteem I mean, exactly. I was on BBC Radio yesterday, and we're looking at the figures. The 65% of our school leavers go to university. Asians, of Asians and black people. Which is good. 65% go to university, and 16% of them are going to the what we call the Russell Group University, the top universities. Compared to the 45% of the white boys and girls, and that is just to say that how much we value education. But education is about social mobility, getting into better connections, learning the life skills, and we put a lot of emphasis on education. Education is giving us shortcuts to get to somewhere. It doesn't give you all the skills, but it gives you tools to make a good go of it. And I think our parents have those value systems. Deep politics which kado man gaya I mean so you're happy being a doctor you're very successful earning lots of money then all of a sudden tusi ki soche main politics vich kyun aaya because to be honest I think you probably earn more money as a doctor than what you would as a politician this is not India मैं game में कि stage पे game में गया कि किसी डॉक्टर नालों कोई politician ज़्यादा पैसे नहीं कमाता सवाल ही नहीं पैदा होता बिल्कुल इंडिया नहीं इंग्लैंड अच्छे politician ਨੂੰ ਪੈਸੇ ਨਹੀਂ ਮਿਲਦੇ ਇੱਥੇ ਵੀ ਕਿ ਲੋਕ ਪੁੱਛਦੇ ਆ ਕਹਿੰਦੇ ਡਾਕਟਰ ਸਾਹਿਬ ਤੁਹਾਨੂੰ ਇੱਥੇ ਕੋਈ ਐਲੋਕੇਸ਼ਨ ਹੋਣੀ ਆ ਫਲੈਟਾਂ ਦੀ ਮੇਰਾ ਦਾ ਮਿਨਿਸਟਰ ਲਾਉਂਸ ਹੈ ਸਾਨੂੰ ਅਲਾਟ ਕਰ ਦਿਓ ਮੈਂ ਕਿਹਾ ਸਾਨੂੰ ਕਿਹੜੇ ਮਹਿਕਮੇ ਚ ਮੋਟਾ ਮਾਲ ਮਿਲਦਾ ਉਹ ਤੇ ਹੈ it doesn't work it doesn't matter it doesn't work there ਦੂਜੀ ਗੱਲ ਇੱਥੇ ਬੜੀ ਟ੍ਰਾਂਸਪੇਰੈਂਸੀ ਹੈਗੀ ਆ ਕਿ ਮੈਨੂੰ ਕਿੰਨੀ ਤਨਖਾਹ ਮਿਲਦੀ ਆ ਮੇਰੇ ਕੀ ਬੈਨੀਫਿਟ ਮੈਂ ਕਿੱਥੇ ਰੋਟੀ ਖਾਣ ਗਿਆ ਉਹ ਸਾਰਾ ਡਿਟੇਲ ਹੁੰਦਾ ਹੈਗਾ ਆ ਮੇਰੇ ਮੈਂਬਰ ਰਜਿਸਟਰ ਦੇ ਜਦੋਂ ਐਕਸਪੈਂਸਸ ਦਾ ਰੌਲਾ ਪਿਆ ਸੀ ਤੇ ਇੱਕ ਦੀ ਉਹਨਾਂ ਨੇ ਇੱਟ ਦੀ ਖੋਜ ਕੀਤੀ ਸੀ ਕਿ ਕਿੱਥੇ ਹੈਗੇ ਬਿਲਕੁਲ ਐਂਡ ਸੋ it's not something ਪੈਸੇ ਬਣਾਉਣ ਵਾਲੀ ਕੋਈ ਸਕੀਮ ਨਹੀਂ ਜੇ ਕੋਈ ਚਾਹੁੰਦਾ ਕਿ ਮੈਂ ਪੋਲਿਟਿਕਸ ਵਿੱਚ ਪੈਸੇ ਬਣਾਵਾਂ ਉਹ ਰੋਂਗ ਮੁਲਕ ਆ ਬਿਲਕੁਲ ਇੰਡੀਆ ਆ ਕਰਕੇ ਮੈਂ ਦੱਸ ਰਿਹਾ ਕਿ ਸਾਊਥ ਹਾਲ ਵਿੱਚ ਮੇਰੀ ਪਰਵਰਿਸ਼ ਹੋਈ ਹੈ ਉਸ ਵੇਲੇ ਜਿਹੜੀ ਆਪਣੀ ਏਸ਼ੀਅਨ ਕਮਿਊਨਿਟੀ ਸੀ ਉਹ ਇੱਥੇ ਸਟੈਬਲਿਸ਼ ਹੋ ਰਹੀ ਸੀ ਇੰਡੀਅਨ ਵਰਕ ਐਸੋਸੀਏਸ਼ਨ ਬੜੀ ਐਕਟਿਵ ਸੀਗੀ ਉਹ ਫਿਰ ਮੇਰੇ ਫਾਦਰ ਨੇ ਬੜੀ ਜਿਹੜੀ ਲੀਡਰਸ਼ਿਪ ਸੀ ਸਾਡੇ ਘਰ ਆਉਂਦੇ ਹੁੰਦੇ ਸੀਗੇ ਸੂ ਗਿੱਲ ਆਪਣਾ ਵਿਸ਼ਨਦਾਸ ਸ਼ਰਮਾ ਜੀ ਪਿਆਰਾ ਖਾਬੜਾ ਤੇ ਕਿਰਤੀ ਹੋਣੀ ਕਿਹੜੇ ਸਾਰੇ ਪੋਲੀਟੀਸ਼ੀਅਨ ਸਾਡੇ ਘਰ ਆਉਂਦੇ ਹੁੰਦੇ ਸੀਗੇ ਉਹ ਇੱਕ ਤਾਂ ਮਾਹੌਲ ਸੀ ਪੋਲੀਟੀਕਲ ਮਾਹੌਲ ਇਹ ਇਲੈਕਸ਼ਨ ਦੀ ਆਈਡੀਆ ਇਲੈਕਸ਼ਨ ਹੋਣੇ ਉਹ ਵੀ ਹੋਣਾ ਸੀਗਾ ਫਿਰ ਆ ਉਸ ਵੇਲੇ ਵੀਅਤਨਾਮ ਤੇ ਅਮਰੀਕਾ ਦੀ ਵਾਰ ਲੱਗੀ ਸੀ ਸਾਡੇ ਮੇਰੇ ਫੁੱਫੜ ਸੀ ਉਹ ਕਮਿਊਨਿਸਟ ਪਾਰਟੀ ਦੇ ਮੈਂਬਰ ਹੁੰਦੇ ਸੀਗੇ ਉਹ ਵੀ ਐਕਟਿਵ ਬੜੀ ਸੀ ਸੋ ਪੋਲੀਟੀਕਲ ਜਿਹੜੀ ਅਪਬ੍ਰਿੰਗਿੰਗ ਸੀ ਉਹ ਕਾਫੀ ਸੀ ਤੇ ਮੈਂ ਤਾਂ ਇੰਟਰਸਟਿੰਗ ਕਰ ਰਿਹਾ ਕਿ 1978 ਮੈਂ ਮੈਡੀਕਲ ਸਕੂਲ ਜਾਣਾ ਸੀਗਾ ਤੇ ਮੈਂ ਉਸ ਵਕਤ ਇੱਥੇ ਸਿਲੈਕਸ਼ਨ ਹੁੰਦੀ ਸੀ ਕੈਂਡੀਡੇਟ ਦੀ ਸਾਊਥ ਗ੍ਰੀਨ ਅਵਾਰਡ ਦੇ ਵਿੱਚ ਸਾਊਥ ਹਾਲ ਵਿੱਚ ਕਾਉਂਸਲਰ ਦੀ ਤੇ ਮੈਂ ਉਹ ਅਪਲਾਈ ਕੀਤਾ ਕਿ ਮੈਂ ਤੁਹਾਡੀ ਉਮਰ ਕਿੰਨੀ ਸੀ ਉਸ ਵੇਲੇ ਮੇਰੀ ਉਮਰ ਸੀਗੀ 18 ਸਾਲ ਦੀ ਕਿ ਮੈਂ ਉਸ ਵੇਲੇ ਖੜਾ ਹੋਣਾ ਹੈਗਾ ਆ ਕੌਂਸਲ ਦੇ ਵਿੱਚ ਤੇ ਮੇਰੇ ਫਾਦਰ ਉਹ ਤੇ ਮੈਨੂੰ ਸੀ ਇਲੈਕਸ਼ਨ ਹੋ ਰਹੀ ਸੀ ਨਵੰਬਰ 1977 ਚ ਤੇ ਮੈਂ ਸਤੰਬਰ 78 ਚ ਜਾਣਾ ਸੀ ਮੈਡੀਕਲ ਸਕੂਲ ਚ ਇਲੈਕਸ਼ਨ ਹੋਣੀ ਸੀ ਮਈ 78 ਚ ਮੇਰੇ ਫਾਦਰ ਨੇ ਕਹਿੰਦੇ ਕਿ ਚੁਣਨਾ ਕਿਨ ਕੈਂਡੀਡੇਟ ਮੈਂ ਕਿਹਾ ਯਾਰ ਜਿਹੜੇ ਸਾਰੇ ਮੈਂਬਰ ਹੈਗੇ ਆ ਲੇਬਰ ਪਾਰਟੀ ਦੇ ਉਹ ਨਹੀਂ ਮੈਨੂੰ ਚੁਣਨਾ ਕੈਂਡੀਡੇਟ ਉਹਨੇ ਇਲੈਕਸ਼ਨ ਹੋਣੀ ਵੋਟਾਂ ਪਾਉਣੀਆਂ ਕਹਿੰਦੇ ਮੈਨੂੰ ਉਹਨਾਂ ਦੇ ਸਾਰਿਆਂ ਦੇ ਨਾਂ ਦੇ ਸਾਰਿਆਂ ਦੇ ਤੇ ਐਡਰੈਸ ਤੇ ਮੈਂ ਉਹਨੂੰ ਆਪੇ ਮਿਲ ਲਊਂਗਾ ਮੈਨੂੰ ਸਾਰੇ ਜਾਣਦੇ ਹੋਣੇ ਆ ਸਿਲੈਕਸ਼ਨ ਤੋਂ ਬਾਅਦ ਮੈਂ ਨਹੀਂ ਕਾਮਯਾਬ ਹੋਇਆ ਮੈਨੂੰ ਟਿਕਟ ਨਹੀਂ ਮਿਲਿਆ ਕੋਈ ਕਿਸੇ ਵੋਟ ਨਹੀਂ ਪਾਈ ਤਾਂ ਸਦੂਰ ਸਿੰਘ ਗਿੱਲ ਹੁੰਦਾ ਸਾਡੇ ਆਪਣੇ ਕਾਉਂਸਲਰ ਉਸ ਵਕਤ ਉਹ ਕਹਿੰਦੇ ਆਖਿਆ ਕਿ ਤੂੰ ਤਾਂ ਨਹੀਂ ਸਿਲੈਕਟ ਹੋਇਆ ਕਿ ਤੇਰੇ ਫਾਦਰ ਨੇ ਸਾਨੂੰ ਸਾਰਿਆਂ ਨੂੰ ਫੋਨ ਕੀਤਾ ਕਿ ਮੇਰੇ ਮੁੰਡੇ ਨੂੰ ਵੋਟ ਨਾ ਪਾਇਓ ਇਹਨੂੰ ਮੈਂ ਮੈਡੀਕਲ ਸਕੂਲ ਭੇਜਣਾ ਆ ਐਸ ਕੇ ਕੰਮ ਲੈਂਦਾ ਜਿਵੇਂ ਹੈ ਸੋ ਮੈਂ ਉਸ ਵਕਤ
ਸਿਲੈਕਟ ਨਹੀਂ ਹੋਇਆ ਸੀਗਾ ਕਿਲੇ ਫਿਰ ਮੈਂ 2012 ਚ so that's thanks to your dad I didn't get selected I didn't get selected ਇਹਨੂੰ ਪੜ੍ਹ ਲੈਂਦੇ ਉਹਨੂੰ ਚੌਕਠਾ ਬਣਾਉਣਾ ਇਹ 2012 ਚ ਮੇਰੀ ਹੋਈ ਹੈਗੀ ਆ ਸਿਲੈਕਸ਼ਨ ਤੇ ਫਿਰ ਮੈਂ ਆਪਣੇ ਫਾਦਰ ਨੂੰ ਸਟੇਜ ਤੇ ਸੱਦਿਆ ਮੈਂ ਕਿਹਾ ਸਾਰਿਆਂ ਨੂੰ ਦੱਸਣ ਨੂੰ ਕਿ ਹੁਣ ਮੇਰੇ ਬਰਾਬਰ ਦੇ ਖੜੇ ਨੇ ਹੁਣ ਵੀ ਵੋਟ ਪਾ ਦਿਓ ਐਤਕੀ ਮੈਨੂੰ ਪਾ ਦਿਓ ਪਰ ਦੂਜੀ ਗੱਲ ਹੈ ਕਿ ਮੈਂ ਡਾਕਟਰ ਕਰਕੇ ਆਇਆ ਫਿਰ ਇੱਥੇ ਆਹ ਹਾਲਾਤ ਦੇਖੋ ਉਸ ਵਕਤ ਸੀਗੇ ਕਿ ਮੈਂ ਡਾਕਟਰੀ ਕਰਿਆ ਪ੍ਰੋਫੈਸ਼ਨਲ ਲਾਈਫ ਵੀ ਸੀਗੀ ਫਿਰ ਪੋਲੀਟੀਕਲ ਹਾਲਾਤ ਵੀ ਚੇਂਜ ਹੋ ਗਏ ਕਿ ਤੁਹਾਨੂੰ ਦੇਖੋ ਕਦ ਤੱਕ ਤੁਹਾਡੇ ਪਿੱਛੇ ਬੰਦੇ ਨਾਲ ਜੁੜਦੇ ਤੁਹਾਡੇ ਖੜੇ ਟਿਕਟ ਲੈਣਾ ਵੀ ਪੋਲੀਟੀਕਲ ਲਾਈਫ ਬੜੀ ਔਖੀ ਹੈਗੀ ਆ ਟਿਕਟ ਲੈਣਾ ਬੜਾ ਔਖਾ ਆ ਇੱਥੇ ਥੋੜੀ ਜਿਹੀ ਪੋਲਿਟਿਕਸ a lot of people say Southall ਦੇ ਪੋਲਿਟਿਕਸ ਬਹੁਤ ਡਰਟੀ ਆ ਜਾਂ ਕੁਛ ਥੋੜੇ ਜਿਹਾ ਇੰਡੀਆ ਸਟਾਈਲ ਤੇ ਚੱਲਦੇ ਵਾਕਬੀਅਤ ਤੇ ਚੱਲਦੀ ਆ ਜਾਂ ਫਿਰ ਤੁਹਾਨੂੰ ਪਾਰਟੀ ਚ ਪਪੂਲਰ ਹੋਣਾ ਪੈਂਦਾ ਤੁਹਾਨੂੰ ਮੈਂਬਰ ਆਪਣੇ ਵੱਲ ਖਿੱਚਣੇ ਪੈਂਦੇ so like I scratch your back and you scratch mine I mean there's that sort of element ਜੋ ਲੋਕਾਂ ਦਾ ਬਣਿਆ ਸੋਚ ਬਣੀ ਹੋਆ I'm not sure how true that is or how not but also one thing ਮੈਂ ਤੁਹਾਡੇ ਤੋਂ ਜ਼ਰੂਰ ਤੁਸੀਂ ਨੋਟ ਕੀਤੀ ਆ ਕਿ that it took you 30 years to get into politics when you wanted to get into it in 78 I know so why did it take you 30 years I mean ਤੁਹਾਨੂੰ 30 ਸਾਲ ਕਿਉਂ ਲੱਗੇ to get into politics surely ਡਾਕਟਰੀ ਕਰਕੇ ਜੋ ਤੁਸੀਂ ਬਾਅਦ ਚ ਆਏ ਆ ਤੁਸੀਂ ਉਸ ਵੇਲੇ ਵੀ ਕਰ ਸਕਦੇ ਤੁਹਾਨੂੰ ਇੰਨਾ ਚਿਰ ਕਿਉਂ ਲੱਗ ਗਿਆ ਇੱਕ ਤਾਂ ਹਰਜਾਬ ਗੱਲ ਆ ਗਿਆ ਕਿ ਜਿਹੜੀ ਐਜੂਕੇਸ਼ਨ ਆ ਉਹ ਜ਼ਰੂਰੀ ਨਹੀਂ ਪੋਲਿਟਿਕਸ ਵਿੱਚ ਚੱਲੇ ਹੋਊਗਾ ਕਿ ਜੇ ਐਜੂਕੇਸ਼ਨ ਇੰਪੋਰਟੈਂਟ ਹੋਵੇ ਤਾਂ ਸਾਰੇ ਐਮਪੀ PhD ਹੋਣ ਰਾਈਟ ਗੱਲ ਹੈਗੀ ਕਿ ਤੁਹਾਨੂੰ ਕਨੈਕਸ਼ਨ ਕਿੱਦਾਂ ਬਣਦੇ ਹੈਗੇ ਆ ਦੂਜੀ ਗੱਲ ਹੈ ਕਿ ਪੋਲਿਟਿਕਸ ਵਿੱਚ ਕਈ ਬੰਦੇ ਤੁਹਾਡੀ ਮਦਦ ਕਰਦੇ ਆ ਕਈ ਬੰਦੇ ਰਾਹ 'ਚ ਰੋੜੇ ਬਣਦੇ ਆ ਲੱਤਾਂ ਖਿੱਚਦੇ ਰੋੜੇ ਬਣਦੇ ਤੁਹਾਡੇ ਮਦਦ ਨਹੀਂ ਕਰ ਸਕਦੇ ਪਰ ਰੋੜੇ ਵੀ ਬਣ ਜਾਣਗੇ ਸੋ ਕਈ ਬੰਦੇ ਉਸ ਸਿਚੁਏਸ਼ਨ ਨਿਕਲਣ ਨੂੰ ਵਕਤ ਲੱਗਦਾ ਫਿਰ ਦੂਜੀ ਗੱਲ ਹੈ ਕਿ ਮੈਂ ਡਾਕਟਰ ਬਣੇ ਮੈਂ ਉਹ ਵੀ ਚਾਹੁੰਦਾ ਸੀ ਮੈਂ ਐਸਟੈਬਲਿਸ਼ ਹੋਈ ਮੈਂ ਕਿ ਆਪਣੇ ਆਪ ਹੀ ਪ੍ਰੋਫੈਸ਼ਨ 'ਚ ਫਿਰ ਆ ਗਿਆ ਜਿੱਥੇ ਮੈਂਬਰਸ਼ਿਪ ਸਾਡੇ ਆਪਣੇ ਸੀਟਾਂ ਜਾਂ ਬੜਾ ਪ੍ਰੋਬਲਮ ਹੈਗੀ ਜੀ ਏਸ਼ੀਅਨ ਸੀਟਾਂ ਹੈਗੀਆਂ ਆ ਉੱਥੇ ਮੈਂਬਰਸ਼ਿਪ ਲੋਕਾਂ ਨੇ ਇਸ ਲੱਕ ਕੀਤੀ ਹੋਈ ਹੈਗੀ ਕਿ ਉਹ ਆਪਣੇ ਉਹ ਆਹ ਦੇਖਦੇ ਕਿ ਸਾਡੇ ਅਸੀਂ ਕਿਹੜੇ ਸਾਡੇ ਪਿੰਡ ਦਾ ਆ ਸਾਡੇ ਇਲਾਕੇ ਦਾ ਆ ਮੇਰੀ ਯਾਰ ਦੋਸਤੀ ਕੀ ਹੈਗੀ ਆ ਉਹ ਜਾਂ ਕੈਂਡੀਡੇਟ ਵਾ ਉਹਨੂੰ ਨਹੀਂ ਨਾ ਦੇਖਦੇ ਕਿ ਇਸ ਕੈਂਡੀਡੇਟ ਦੇ ਕੀ ਗੁਣ ਹੈਗੇ ਆ ਕੀ ਕਾਬਲੀਅਤ ਹੈਗੀ ਆ ਜਾਣ ਪਛਾਣ ਨੂੰ ਚੱਲਦਾ ਜਾਣ ਪਛਾਣ ਜ਼ਿਆਦਾ ਹੈਗੀ ਸਾਡੇ ਸਪੈਸ਼ਲੀ ਸਾਡੇ ਏਸ਼ੀਅਨ ਸੀਟ ਇਕੱਲੇ ਸਾਊਥ ਸਾਲ ਦੇ ਨਹੀਂ ਕਿਤੇ ਵੀ ਸਾਰੇ ਏਸ਼ੀਅਨ ਸੀਟ ਹੈਗੀ ਜਾਂ ਆਪਣੇ ਪਾਕਿਸਤਾਨ ਸੀਟ ਹੈਗੀ ਇੱਥੇ ਜ਼ਿਆਦਾ ਆਬਾਦੀ ਹੈਗੀ ਆ ਉੱਥੇ ਗੱਲ ਬੜੀ ਹੈਗੀ ਆ ਕਿ ਇਲਾਕੇ ਦੀ ਜਾਂ ਲੋਇਲਟੀ ਪਿੰਡ ਦੇ ਨਾਲ ਕੀ ਹੈਗੀ ਆ ਜਾਂ ਟੱਬਰਾਂ ਦੇ ਨਾਲ ਲੋਇਲਟੀ ਹੈਗੀ ਆ ਬ੍ਰਿਸਬੇਨ ਕੈਂਡੀਡੇਟ ਕਿਹੜਾ ਬੈਸਟ ਹੈਗਾ ਆ ਪਰ ਇਹ ਚੀਜ਼ਾਂ ਬਦਲਣੀ ਪਊਗੀਆਂ ਕਿਦਾਂ ਸਾਡੀ ਕਮਿਊਨਿਟੀ ਗਰੋ ਅਪ ਕਰੇ ਹੈਗੀ ਆ ਸਾਰੀ ਲੋੜਾਂ ਵੀ ਚੇਂਜ ਹੋ ਰਹੀਆਂ ਸਾਰੇ ਯੰਗ ਬੰਦੇ ਹੈਗੇ ਆ ਬੱਚੇ ਹੈਗੇ ਆ ਉਹਨਾਂ ਵੀ ਅੱਗੇ ਆਉਣ ਦੀ ਲੋੜ ਹੈ ਮੈਂ ਤੁਹਾਨੂੰ ਇਹੀ ਗੱਲ ਕਹਿਣ ਲੱਗਾ ਸੀ ਕਿ ਅਪ ਅੰਟਿਲ ਅਬਾਊਟ 10 years ago ਕੋਈ ਯੰਗਸਟਰ ਤਾਂ ਆਉਂਦਾ ਹੀ ਨਹੀਂ ਸੀ ਪੋਲਿਟਿਕਸ ਖਾਸ ਤੌਰ ਇਸ ਇਲਾਕੇ 'ਚ ਸਾਰੇ ਤਕਰੀਬਨ ਸੁੱਖ ਨਾਲ ਹੁਣ ਲੱਗ ਹੀ ਆਏ ਹੋ ਆ ਰਿਟਾਇਰਮੈਂਟ ਏਜ ਤਾਂ 65 ਸਾਲਾਂ ਤੋਂ ਬਾਅਦ ਕਈ ਤਾਂ 80 ਸਾਲ ਦੇ ਹਲੇ ਕਾਉਂਸਲਰ ਦੀ ਕੁਰਸੀਆਂ ਨੂੰ ਏਦਾਂ ਜੱਫਾ ਪਾਇਆ ਹੁੰਦਾ ਕਿ ਉਹ ਸਾਰਾ ਕੁਝ ਛੱਡ ਕੇ I mean then you think well hold on nami generation aaugi kitho when they see the old generation is there any truth ke thode older generation nami generation nu mauka nahi de rahi yeah there are two things we shouldn't be ageist right we should look at the suitability of the person and the performance I mean you could be quite aged you could be 90 years old and do a good job and do a wonderful job so I think let's not tarnish them on the basis of age. But I'm more interested on the age of matter of performance. If you are performing well and you're doing a good job, then experience is very good, and you need to encourage young people to come along. But on the other hand, if you're not performing very well, if you're just taking a seat up, and we know who those people are, and I think the electorate has a role to play in that also. Is that we should make those people should. If you think you should vote them out, you should vote them out, and these people should retire, and we should encourage young people to come along. Any family. Any company, any organization must have succession planning. And I certainly know that in the Labour Party, we want to introduce new young people. And I'm very keen to say, look, come and join. It's undoubtable that you can't just join the Labour Party today and become a candidate next month, right? It's a process. You need to be involved. You need to show loyalty. You only get back what you put in. Absolutely right. So I'm very, very encouraging young people to come in. I know that election will be 2018. I intend to stand for London Assembly election in next year myself, so that seat is not vacant. But certainly. But देखो 2018 ਕੌਂਸਲ ਇਲੈਕਸ਼ਨ ਹੋਣੀਆਂ ਹੁਣ ਜੁਆਇਨ ਕਰੋ ਲੇਬਰ ਪਾਰਟੀ ਦੇਖੋ ਇੱਥੇ ਇਲੈਕਸ਼ਨ ਆ ਰਹੀ ਹੈ ਮੇ ਦੇ ਵਿੱਚ ਆ ਰਹੀ ਹੈ ਜਿਹੜੀ ਪਾਰਟੀ ਜੁਆਇਨ ਕਰਨੀ ਪਾਰਟੀ ਐਕਟਿਵ ਹੋ
जिस पार्टी है बिल्कुल राजनीतिक गल ठीक है वो च एक्टिव हो इलैक्शन होनी है ऐसी इलैक्शन हो रही है फिर मेयर इलैक्शन आ रही है वो च एक्टिव हो तो फिर 2018 सीटां होनी कौंसल दियां टोरी पार्टी भी चाहिए सानू भी चाहिए सारे चाहिए आ वो च एक्टिव पार्ट प्ले करो और दूसरी गल है कि जे तुसीं पोलीटिकल सिस्टम च नहीं इन्वॉल्व होंदे तो फिर तुसीं जो सोसाइटी च गलत गल्लां होंदियां आ ਉਹਨੂੰ ਫਿਰ ਲੋਕਾਂ ਦਾ ਬਲੇਮ ਨਾ ਕਰੋ ਤੁਸੀਂ ਵੀ ਰੋਲ ਪਲੇ ਕਰ ਸਕਦੇ ਜੇ ਸਾਡਾ ਸਮਾਜ ਮਾੜਾ ਆ ਜੇ ਸਾਰੇ ਕਾਉਂਸਲਰ ਮਾੜੇ ਆ ਸਾਰੇ ਐਮਪੀ ਮਾੜੇ ਆ ਸਾਰੇ ਅਸੈਂਬਲੀ ਮੈਂਬਰ ਮਾੜੇ ਆ ਉੱਠ ਕੇ ਉਹਦੇ ਬਾਰੇ ਕੁਝ ਕਰੋ ਚੰਗੇ ਬੰਦੇ ਆਓ ਚੰਗੇ ਅਸੀਂ ਤਾਂ ਜ਼ਿਆਦਾ ਆਪਣੀ ਪ੍ਰੋਬਲਮ ਹੈ ਅਸੀਂ ਨਿੰਦਦੇ ਬਹੁਤ ਜ਼ਿਆਦਾ ਆ ਪਰ ਵੈਸੇ ਫਿਰ ਕੁਝ ਕਰਨ ਨੂੰ ਸਹੀ ਕਰਨ ਨੂੰ ਕੁਝ ਤਿਆਰ ਨਹੀਂ ਤਾਂ ਜਿਹੜੇ ਬੰਦੇ ਕੁਝ ਕਰਨ ਦੇ ਉਹ ਸਹੀ ਉਹਨਾਂ ਨੂੰ ਅਸੀਂ ਕਾਮਯਾਬ ਹੋਣ ਨਹੀਂ ਦਿੰਦੇ ਉਹਨਾਂ ਨੂੰ ਵੀ ਨਿੰਦਦੇ ਆ ਬਟ ਹਲੇ ਅਸੀਂ ਘਰ ਬਹਿ ਕੇ ਤਾਂ ਸਾਰੇ ਕਮੈਂਟੇਟਰ ਬਣ ਜਾਂਦੇ ਆ ਬਟ ਆਈ ਸਪੋਜ਼ ਮੈਦਾਨ ਚ ਆਉਣਾ ਤਾਂ ਬਹੁਤ ਮੁਸ਼ਕਿਲ ਹੈ ਹੁਣ ਤੁਸੀਂ ਹੁਣ if people say to you or to me, right, get involved in politics, I'd have to think, well, hold on, my kistree chaloni hai, my tabbar bhi palna, I'm going to have to give up my job or cut it down to one extent. Then I'm going to have to devote time here. I can't go, you know, I'm going to have to turn up to meetings regularly. It's not as if I can spend time in India or America, Canada, stuff like that. And then I have to watch what I say. So I can't do my dalil now because then technically, you know, you can either be a government employee or you belong to a party and you have to stay within the parameters of that. Absolutely. So it's quite a big sacrifice to make. I think, but this all, look, I as a London Assembly member earn £54,000. Right. I as a doctor would earn 90,000. No. So this is still, but I enjoyed. ਮੇਰੀ ਪੈਸ਼ਨ ਹੈਗੀ ਆ ਕੋਈ ਵੀ ਤੁਹਾਨੂੰ ਪੈਸ਼ਨ ਨੂੰ ਤੁਸੀਂ ਸੈਕਰੀਫਾਈਸ ਕਰਦੇ ਹੈਗੇ ਆ ਪਰ ਮੈਂ ਗੱਲ ਕਹਿੰਦਾ ਕਿ ਆਈ ਪਲੇ ਦ ਗੇਮ ਨਾਓ ਕਿ ਮੈਂ ਉੱਥੇ ਗੇਮ ਖੇਡਦਾ ਮੈਂ ਆਪਣੀ ਰੋਲ ਪਲੇ ਕਰਦਾ ਹੈਗਾ ਤੇ ਜੇ ਮੈਨੂੰ ਕੋਈ ਬਿਹਤਰ ਕਰ ਸਕਦਾ ਅੱਗੇ ਆਵੇ ਪਰ ਦੂਜੀ ਗੱਲ ਹੈਗੀ ਕਿ ਮੈਂ ਐਕਚੁਅਲੀ ਕਿਹਾ ਕਹਿੰਦਾ ਕਿ ਮੈਂ ਕਰਦਾ ਹੈਗਾ ਆ ਮੈਂ ਬੈਕ ਸੀਟਰ ਨਹੀਂ ਹੈਗਾ ਕਮੈਂਟੇਟਰ ਹੁਣ ਮੈਂ ਉਹ ਜੋ ਆਪਣੀ ਕੁਝ ਕਰਵਾਉਣੀ I'm involved in the process and you got to do that right when ਸਾਨੂੰ ਇਹ ਦੱਸੋ ਕਿ ਜਿਹੜੇ ਘਰ ਬੈਠੇ ਆ ਕਿ ਲੰਡਨ ਅਸੈਂਬਲੀ ਹੈ ਕੀ ਪਹਿਲਾਂ ਇਹ ਕੀ ਚੀਜ਼ ਆ ਠੀਕ ਤੁਹਾਡੀ ਆਹ ਗੱਲ ਬਿਲਕੁਲ ਠੀਕ ਹੈ ਕਿ ਲੰਡਨ ਅਸੈਂਬਲੀ ਜਿਹੜੀ ਹੈਗੀ ਹੈ what is it is in other words government of London ਸਾਰੇ ਲੰਡਨ ਦੀ ਗਵਰਨਮੈਂਟ ਹੈਗੀ ਉਹ ਸੋ ਲੰਡਨ ਦੇ ਸਾਰੇ ਡਿਸੀਜਨਸ ਉਹ ਬਣਾਉਂਦੀ ਹੈਗੀ ਆ ਉਹ ਡੈਲੀਗੇਟ ਪਾਵਰਸ ਹੈਗੀਆਂ ਆ ਰਾਈਟ ਸੋ ਵਾਈ ਹੈਵ ਦੇ ਡਿਸਾਈਡਡ ਦੈਟ ਬਾਕੀ ਸਿਟੀਆਂ ਕੋ ਕਿਉਂ ਨਹੀਂ ਆਪਣੀ ਆਪਣੀ ਗਵਰਨਮੈਂਟ ਠੀਕ ਦੇਖੋ ਇੱਥੇ 4 ਅਸੈਂਬਲੀ ਹੈਗੀਆਂ ਇੱਕ ਵੇਲਸ ਦੀਆਂ ਇੱਕ ਸਕਾਟਲੈਂਡ ਦੀ ਨੌਰਥ ਆਇਰਲੈਂਡ ਦੀ ਸਕਾਟਲੈਂਡ ਦੀ ਆਬਾਦੀ ਹੈਗੀ ਆ 4.2 ਮਿਲੀਅਨ ਲੰਡਨ ਦੀ ਆਬਾਦੀ ਨੀਅਰਲੀ 9 ਮਿਲੀਅਨ ਹੈਗੀ ਆ ਅੱਛਾ ਪਹਿਲਾਂ ਹੋਏ ਸੀ ਸਾਡੀ ਗ੍ਰੇਟਰ ਲੰਡਨ ਕੌਂਸਲ ਹੁੰਦੀ ਸੀ ਜਿਹੜੀ ਟੋਰੀ ਪਾਰਟੀ ਨੇ ਡਿਸਪੈਂਡ ਕਰਤੀ ਸੀ ਕਿ ਥੈਚਰ ਆਈ ਉਹਦਾ ਕੈਲ ਡੇਵਿਸ ਹੁੰਦਾ ਸੀਗਾ ਚੇਅਰਮੈਨ ਉਹ ਡਿਸਪੈਂਡ ਕਰਤਾ ਉਸ ਤੋਂ ਬਾਅਦ ਡਿਸਪੈਂਡ ਕਰਦੇ ਨੇ ਰੀਅਲਾਈਜ਼ ਕੀਤਾ ਕਿ ਲੰਡਨ ਨੂੰ ਇੰਨੀ ਬੜੀ ਲੰਡਨ ਦੀ ਮਲਟੀਕਲਚਰ ਸੁਸਾਇਟੀ ਹੈ ਇੰਨੀ ਪਾਪੂਲੇਸ਼ਨ ਹੈਗੀ ਆ ਇਹਦਾ ਇਨਫਰਾਸਟ੍ਰਕਚਰ ਇਹਨੂੰ ਕੰਟਰੋਲ ਕਰਨ ਨੂੰ ਇੱਕ ਇਹਦੀ ਆਪਣੀ ਸੈਪਰੇਟ ਗਵਰਨਮੈਂਟ ਚਾਹੀਦੀ ਹੈ ਅਸੈਂਬਲੀ ਗਵਰਨਮੈਂਟ ਫਿਰ ਲੇਬਰ ਗਵਰਨਮੈਂਟ ਆਈ ਤਾਂ ਉਹਨੇ ਐਸਟੈਬਲਿਸ਼ ਕੀਤੀ ਆ ਇਹ 2000 ਚ ਮੁੜ ਕੇ ਬਣੀ ਹੈਗੀ ਹੁਣ ਤੇ ਇਹਦੇ ਵਿੱਚ ਦੇਖੋ ਸਿੱਧੇ ਇਲਾਕੇ ਮੇਰੀ ਆਪਣੀ ਹਲਕਾ ਹੈਗਾ ਈਲਿੰਗ ਹੈਲਿੰਗਟਨ ਦਾ ਪਰ 32 ਬੋਰੋਜ਼ ਹੈਗੀਆਂ ਆ 32 ਹੈਗੇ 32 ਬੋਰੋਜ਼ ਐਂਡ ਸਿਟੀ ਆਫ ਲੰਡਨ okay every borough has their own 2 boroughs joined together make one seat ਦੇਖੋ ਸੋ ਕਿੰਨੇ ਮੈਂਬਰ ਆ ਲੰਡਨ ਮੈਂ ਉਹੀ ਲੱਗਦਾ 25 ਮੈਂਬਰ ਹੈਗੇ ਆ ਟੋਟਲ 25 ਮੈਂਬਰ ਵਾ 14 ਮੈਂਬਰ ਜਿਹੜੇ ਆ ਉਹ ਹੈਗੇ ਹਲਕਿਆਂ ਚੋਂ ਰਾਈਟ 2 ਬੋਰੋਜ਼ ਹਲਕੇ ਬਣੇ ਹੋਏ ਚ ਕਈ ਬੋਰੋ ਤਿੰਨ ਬੋਰੋ ਹੈਗੀਆਂ ਡਿਪੈਂਡ ਕਰ ਪੋਪੂਲੇਸ਼ਨ ਉਹ ਹੈਗੀ 14 ਹਲਕੀਆਂ ਸੀਟਾਂ 11 ਹੈਗੇ ਆ ਲੰਡਨ ਵਾਈਡ ਦੀ ਇਹ ਪ੍ਰੋਪੋਰਸ਼ਨੈਲਿਟੀ ਚੋਂ ਲਿਓ 25 ਮੈਂਬਰ ਹੈਗੇ ਆ ਤੇ ਉਹਦੇ ਜਿਹੜੇ ਹੈਡ ਆਫ ਗਵਰਨਮੈਂਟ ਉਹ ਹੈਗਾ ਮੇਅਰ ਡਾਇਰੈਕਟ ਇਲੈਕਟਡ ਮੇਅਰ ਦਾ 17 ਬਿਲੀਅਨ ਪਾਉਂਡ ਦਾ ਬਜਟ ਵਾ 17 billion pound ਦਾ yearly ਦਾ ਬਜਟ ਹੈਗਾ ਆ ਵਾਓ ਲੰਡਨ ਟਰਾਂਸਪੋਰਟ ਸਾਡੇ ਥੱਲੇ ਆਉਂਦੀ ਆ ਸਾਰੀ ਪੁਲਿਸ ਸਾਡੇ ਥੱਲੇ ਆਉਂਦੀ ਹੈਗੀ ਆ ਮੈਟਰੋਪੋਲੀਟਨ ਪੁਲਿਸ ਤੁਹਾਡੇ ਆਪਣੀ ਦੂਈ ਐਜ਼ ਸੇ ਟਰਾਂਸਪੋਰਟ ਆਫ ਲੰਡਨ schools don't come schools come under Department of Education but they all free school ਹੋਏ ਕਰ ਹੈਗੇ ਆ NHS doesn't come, but it will come. This is part of the thing. We realize that the NHS needs central coordination. But NHS is centrally different. Department Health है. But ये big development होती है London ਦੇ ਵਿੱਚ. Crossrail आ रही है और London ਦਾ project. Transport ਸਾਡੇ ਥੱਲੇ ਆਉਂਦਾ. ਸਾਰੀ transport ਸਾਡੇ ਥੱਲੇ ਆ. ਆਹ ਦੇਖੋ ਇੱਥੇ ਆਪਾਂ ਪਾਰਕ ਰਾਇਲ ਵਾ ਇਹਨੂੰ ਨਾਤਾ ਸੀ ਮੇਰਲ ਡਿਵੈਲਪਮੈਂਟ ਕੋਰਪੋਰੇਸ਼ਨ 870 ਏਕੜ ਜਿਹੜੀ ਡਿਵੈਲਪਮੈਂਟ ਹੋਣੀ ਆ ਪਾਰਕ ਰੋਡ ਦੀ ਉਹ ਸਾਰੀ ਲੰਡਨ ਅਸੈਂਬਲੀ ਨਾਲ ਹੈਗੀ ਆ ਫਿਰ ਦੇਖੋ ਇਹ 올림픽 ਪਾਰਕ ਬਣੀ ਆ ਉਹ ਲੰਡਨ ਅਸੈਂਬਲੀ ਨਾਲ ਹੀ ਹੈਗੀ ਸਾਰੀ ਲੰਡਨ ਅਸੈਂਬਲੀ ਕੋਲ ਸੀ ਸੋ ਬੜੀ ਜਿਹੜੀ ਸਾਰੀ ਇਨਵੈਸਟਮੈਂਟ ਯੂਰਪ ਵਿੱਚ ਆ ਰਹੀ ਹੈ ਬੜੇ ਬੜੇ ਪ੍ਰੋਜੈਕਟ ਤੇ
ਲੰਡਨ ਥਣੀ ਸਰ ਗਵਰਨਮੈਂਟ ਥਣੀ ਆਉਂਦੀ ਹੈਗੀ ਆ। ਤੁਸੀਂ ਉੱਥੇ ਬਹਿ ਕੇ ਕਰਦੇ ਕੀ ਆ ਲੰਡਨ ਅਸੈਂਬਲੀ 'ਚ? ਉੱਥੇ ਬਹਿ ਕੇ ਕਿੱਦਾਂ ਉੱਥੇ ਚਾਹ ਚੂ ਪੀ ਕੇ ਆਏ ਨਾ ਜਾਂ ਕੁਛ ਕਿਸੇ ਤੁਹਾਨੂੰ ਬੋਲਣਾ ਪੈਂਦਾ? ਇਸ ਇਟ ਲਾਈਕ ਗਵਰਨਮੈਂਟ ਅੰਗਰ ਇਜ਼ ਦਾ ਪਾਰਲੀਮੈਂਟ 'ਚ ਦੇਖੀਦਾ ਉੱਥੇ ਬੋਲਣਾ ਪੈਂਦਾ? ਉੱਥੇ ਬਹਿਸ ਹੁੰਦੀ ਆ ਉੱਥੇ? ਬਹਿਸਾਂ ਹੁੰਦੀਆਂ ਔਰ ਕਮੇਟੀਜ਼ ਹੈਗੀਆਂ ਆ। ਮੈਂ ਹੈਗਾ ਟਰਾਂਸਪੋਰਟ ਕਮੇਟੀ ਮੈਂਬਰ, ਇਕੋਨਮੀ ਕਮੇਟੀ ਦਾ, ਹੈਲਥ ਕਮੇਟੀ ਦਾ। ਹੈਲਥ ਕਮੇਟੀ ਦਾ ਮੈਂ ਵੈਸੇ ਚੇਅਰ ਹੈਗਾ ਆ ਸਾਰੀ ਕਮੇਟੀ। ਉਹ ਕਮੇਟੀ ਦੇ ਜਿਹੜੇ ਇਸ਼ੂਜ਼ ਹੈਗੇ ਲੰਡਨ ਦੇ ਉਹ ਡਿਸਕਸ ਕਰਦੇ ਆ। ਫਿਰ ਮੰਥਲੀ ਦੂਈ ਹੁੰਦੀ ਹੈਗੀ ਆ ਇੱਕ ਮੀਟਿੰਗ ਅਸੈਂਬਲੀ ਦੀ ਹੁੰਦੀ ਆ। ਇੱਕ ਹੁੰਦੀ ਹੈ ਮੇਅਰਲ ਕੁਐਸਚਨ ਟਾਈਮ। ਮੇਅਰ ਨੂੰ ਕਿਸੇ ਅਸੀਂ ਅਸੈਂਬਲੀ ਕਰਦੇ ਕਿ ਕੀ ਪਾਲਿਸੀਜ਼ ਹੈਗੀਆਂ ਉਹ ਸਾਰੇ ਟੈਲੀਵਿਜ਼ਨ 'ਤੇ ਆਉਂਦੀਆਂ ਟੈਲੀਵਾਈਜ਼। ਤੁਹਾਡੀ ਉਹ ਬਿਲਡਿੰਗ ਤਾਂ ਮੈਂ ਦੇਖੀ ਆ ਅੰਡੇ ਵਰਗੀ। ਹਾਂਜੀ ਬਿੰਗਾ ਜਿਹਾ ਅੰਡਾ। ਉੱਥੇ ਤੁਸੀਂ ਹੁਣੇ ਤੁਹਾਡਾ ਦਫ਼ਤਰ ਉੱਥੇ? ਮੇਰਾ ਦਫ਼ਤਰ ਉੱਥੇ ਹੈਗਾ ਆ। ਹੋਰ ਤੁਹਾਨੂੰ ਦੱਸਾਂ ਕਿ ਜਿਹੜੀ ਅਸੈਂਬਲੀ ਸੀਟ ਦੀ ਬੜੀ ਹੈਗੀ ਹੈ। ਮੇਰੇ ਹਲਕੇ ਵਿੱਚ 6 MP ਆਉਂਦੇ ਹੈਗੇ ਆ। ਅੱਛਾ ਜੀ। ਇੱਕ MP ਦੀ ਸੀਟ ਮੇਰੇ ਹਲਕੇ ਬੋਰਿਸ ਜੌਨਸਨ ਹੁਣ ਖੜਾ ਹੋ ਰਿਹਾ ਅਕਸ ਵਿੱਚੋਂ। ਸੁਣਿਆ ਸੀ ਮੇਰੇ ਹਲਕੇ ਜਾਉਂਦਾ ਹੈ। ਔਰ ਅਸੈਂਬਲੀ ਸੀਟ ਜਿੱਤਣੀ ਬੜੀ ਔਖੀ ਹੈਗੀ ਆ ਕਿ ਇੰਨਾ ਬੜਾ ਹਲਕਾ ਹੈਗਾ ਆ, ਇੰਨੇ ਬੰਦੇ ਨੂੰ ਮਿਲਣਾ। 6 MP ਦੀਆਂ ਸੀਟਾਂ ਤੁਹਾਡੇ ਇੱਕ ਇਲਾਕੇ 'ਚ। ਤੁਹਾਨੂੰ ਬਾਕੀ ਗੱਲਾਂ ਜੀ ਆਇਆਂ ਨੂੰ। ਬੈਕਗਰਾਊਂਡ ਬਦਲ ਗਈ, ਬੰਦੇ ਉਹੀ ਆ। ਸੋ ਜੋ ਬ੍ਰੇਕ ਤੋਂ ਪਹਿਲਾਂ ਸੀ ਗੱਲ ਸਾਡੀ ਹੋ ਰਹੀ ਆ ਡਾਕਟਰ ਓਂਕਾਰ ਸਹੋਤਾ ਨਾਲ, ਜੋ ਕਿ ਲੰਡਨ ਅਸੈਂਬਲੀ ਦੇ ਇਲੈਕਟਿਡ ਮੈਂਬਰ ਹੈਗੇ ਆ ਸਾਡੇ ਇੱਥੇ ਈਲਿੰਗ ਤੇ ਹਿਲਿੰਗਡਨ ਦੇ। ਤਾਂ ਜਿੱਦਾਂ ਸਹੋਤਾ ਸਾਹਿਬ ਦੱਸ ਰਹੇ ਸੀਗੇ ਤੁਹਾਡੇ ਇਲਾਕੇ ਥੱਲੇ 6 MP ਆਉਂਦੇ ਆ। ਸੋ ਤੁਹਾਡੇ ਤਾਂ ਵੋਟ ਫਿਰ ਤਕੜੀ ਇਲੈਕਸ਼ਨ ਹੁੰਦੀ ਹੋਊਗੀ ਕਿਉਂਕਿ MPਆਂ ਦੀ ਤਾਂ ਚਲੋ ਥੋੜ੍ਹੇ ਹਲਕਿਆਂ ਦੀ ਹੁੰਦੀ ਆ। ਤੁਹਾਡੀ ਤਾਂ 6 ਮਿਲਾ ਕੇ ਫਿਰ ਤੁਹਾਨੂੰ ਉਹਨਾਂ 'ਚੋਂ ਖਿੱਚਣਾ ਪੈਂਦਾ ਹੋਣਾ ਵੋਟ। ਮੇਰੇ ਖਿਆਲ ਤੁਹਾਡੇ 'ਚ ਫਿਰ ਹੈਸਟਨ ਵੀ ਤੁਹਾਡੇ ਥੱਲੇ ਆਉਂਦਾ? ਹੈਸਟਨ ਰਾਈਟ ਤੁਹਾਡੇ ਥੱਲੇ ਆਊਗਾ। ਸਾਊਥ ਹਾਲ ਬਿਲਕੁਲ। ਈਲਿੰਗ ਠੀਕ। ਗ੍ਰੀਨਫੁੱਡ ਵੀ ਰਾਈਟ। ਹਿਲਿੰਗਡਨ ਵੀ। ਹੇਜ਼ ਫਿਰ ਰਹਿ ਕਿਹੜਾ ਗਿਆ? ਅਕਸਬ੍ਰਿਜ, ਨਾਰਥਵੁੱਡ, ਇਕਨਮ, ਵੈਸਟ ਡਰੇਟਨ। ਯਾਨੀ ਜਿੱਥੇ ਸਾਰੇ ਆਪਣੇ ਬੰਦੇ ਆ ਤਕਰੀਬਨ ਸਿਵਾਏ ਹੰਸਲੋ ਨੂੰ ਛੱਡ ਕੇ ਤੁਹਾਡੇ ਇਲਾਕੇ 'ਚ ਆਉਂਦੇ ਆ। ਬਹੁਤ ਬੜਾ ਇਲਾਕਾ ਆ। ਆਬਾਦੀ ਅਬਾਊਟ 6 ਲੱਖ ਦੀ ਬੰਦੇ ਹੈਗੀ ਆ। ਤੇ ਸੋ 6 ਲੱਖ ਬੰਦਿਆਂ ਦਾ ਕਨੈਕਸ਼ਨ ਰੱਖਣਾ ਉਹਨੂੰ ਪੀਰੀਅਡ ਬੜਾ ਔਖਾ ਹੈਗਾ ਆ ਇਲੈਕਸ਼ਨ ਜਿੱਤਣੀ। ਸੋ ਕੈਂਪੇਨਿੰਗ ਜਦੋਂ ਤੁਸੀਂ ਇਲੈਕਸ਼ਨ ਦੀ ਕੈਂਪੇਨਿੰਗ ਕਰਦੇ ਆ ਯੂ ਹੈਵ ਟੂ ਕਵਰ ਆਲ ਆਫ ਦੈਟ ਏਰੀਆ। ਐਬਸੋਲੂਟਲੀ hard area. So how do you do that? Because that's a big area. It's a big area, and that's why you rely on the local organization, the local councillors. ਤੁਹਾਡੇ backbone ਹੈਗੇ ਨੇ। ਦੇਖੋ ਕੋਈ ਬੰਦਾ ਪੋਲੀਟੀਕਲੀ ਜੇ ਕਾਮਯਾਬ ਹੈਗਾ ਆ, ਜੇ ਕਿਸੇ ਕੰਮ 'ਚ ਵੀ ਕਾਮਯਾਬ ਆ, ਉਹ ਟੀਮ ਐਫਰਟ ਹੈਗੀ ਆ। ਟੀਮ ਚਾਹੀਦੀ ਹੈ। ਕੋਈ ਪਰਿਵਾਰ ਬੰਦਾ ਨਹੀਂ, ਕੋਈ ਇਕੱਲਾ ਬੰਦਾ ਵੀ ਜੇ ਪਰਿਵਾਰ ਉਹ ਇਕੱਠਾ ਹੋਵੇ, ਇਹ ਕੰਪਨੀ ਉਹ ਇਕੱਠੀ ਸੋਚ ਹੋਵੇ, ਕੋਈ ਪ੍ਰੈਕਟਿਸ ਸੱਚੀ ਹੋਵੇ। ਜੇ ਕੋਈ ਪਾਰਟੀ ਵੀ ਹੈਗੀ ਆ ਉਹ ਚਾਹੁੰਦੀ ਜਿਹੜੇ ਵਰਕਰ ਜਿਹੜੇ ਹੈਗੇ ਆ ਉਹਨਾਂ ਦਾ ਕਿ ਮੈਂ ਦੇਖੋ ਮੇਰੀ ਰਿਲੇਸ਼ਨਸ਼ਿਪ MP ਨਾਲ ਚਾਹੀਦੀ ਚੰਗੀ, ਕੌਂਸਲਰ ਨਾਲ ਚਾਹੀਦੀ ਆ, ਕੌਂਸਲਰ ਦੇ ਆਪਣੇ ਲੋਕਾਂ ਦਾ ਉਹ ਫਿਰ ਜਿਹੜਾ ਮਾਹੌਲ ਹੈ। ਫਿਰ ਤੁਹਾਡੇ ਹਰਜਾਪ ਭੰਗਲ ਦੇ ਪ੍ਰੋਗਰਾਮ 'ਤੇ ਆ ਕੇ ਵੀ ਸਾਨੂੰ ਥੋੜ੍ਹੀ ਬਹੁਤੀ ਮੌਕਾ ਮਿਲਦਾ ਆ ਗੱਲਬਾਤ ਕਰਨ ਦਾ। ਤੁਹਾਡੇ ਵਰਗੇ ਬੰਦਿਆਂ ਨੂੰ ਮਿਲਦਾ ਜੇ ਪੰਥਕ ਸੇਵਾ ਕਰਦੇ ਹੈਗੇ ਨੇ। ਸੋ ਆਹ ਸਾਰੇ ਕੋਸ਼ਿਸ਼ ਹੈਗੀ ਕਿ ਆਪਣੇ ਲੋਕਾਂ ਨਾਲ ਕਨੈਕਸ਼ਨ ਰੱਖਣ, ਉਹਨਾਂ ਦੇ ਦੁੱਖ ਸੁੱਖ ਸੁਣਨ ਦਾ, ਟੂ ਬੀ ਅਵੇਲੇਬਲ। ਮੇਰੇ ਦਫ਼ਤਰ ਆ ਸਕਦੇ ਨੇ, ਕਿਸੇ MP ਥਾਣੀ ਮਿਲਣਾ ਹੋਵੇ ਉਹ ਮਿਲ ਸਕਦੇ ਮੈਨੂੰ, ਜਾਂ ਮੈਨੂੰ ਮਿਲਣਾ ਹੋਵੇ ਆਪਣੇ ਕੌਂਸਲਰ ਥਾਣੀ। ਸੋ ਕੋਸ਼ਿਸ਼ ਪਤਾ ਕਰਦਾ ਸਾਰਿਆਂ ਨੂੰ ਮਿਲਣੇ ਨੂੰ। ਤਾਂ ਹੀ ਵੀਕਐਂਡ 'ਤੇ ਬਿਜ਼ੀ ਹੋਈਦਾ ਆ ਕਿ ਕਿਤੇ ਕੋਈ ਵਿਆਹ 'ਤੇ, ਕੋਈ ਸ਼ਾਦੀ 'ਤੇ, ਕਿਤੇ ਹੋਰ ਕੋਈ ਫੰਕਸ਼ਨ ਹੋ ਜਾਣ ਦੀ ਕੋਸ਼ਿਸ਼ ਕਰੀਦੀ ਹੈ। ਓਂਕਾਰ ਸਾਹਿਬ ਤੁਸੀਂ ਸਾਨੂੰ ਇਹ ਦੱਸੋ ਕਿ ਇਸ ਜਿਹੜੇ ਤੁਹਾਡੇ ਇਲਾਕੇ 'ਚ ਆ ਤੁਸੀਂ ਪਿਛਲੇ ਸਾਲਾਂ 'ਚ ਕੀ ਕੁਛ ਪ੍ਰਾਪਤੀਆਂ ਕੀਤੀਆਂ? ਕਿਹੜੇ ਪ੍ਰੋਜੈਕਟਸ ਯੂ ਹੈਵ ਬੀਨ ਵਰਕਡ ਇਨ, ਇਨਵੋਲਵਡ ਇਨ? ਐਂਡ ਅਗਲੇ ਜੋ ਆ ਰਹੇ ਅਗਲੇ ਕੁਛ ਸਾਲਾਂ 'ਚ ਪ੍ਰੋਜੈਕਟ, what are the ones to watch out for? First of all, I've been very busy on the NHS campaign. Right. And key campaign now? ਪਹਿਲੇ ਤਾਂ ਆਹ ਦੇਖੋ ਕਿ just look at local our Ealing Hospital. Right. North West London ਵਿੱਚ 9 A&E ਹੈਗੀਆਂ। In North London? In North West London 'ਚ। Okay. That means covering Borough of Brent, Hounslow, covering Hillingdon, Hammersmith. So these 4-5 boroughs, right, have 9 A&E hospitals. 9 A&E departments. And they want to close 4 of them. Really? They want to close 4 out of the 9. Okay. ਫਿਰ ਉਹ ਜਿਹੜੇ ਬੰਦੇ ਉੱਥੇ ਜਾਂਦੇ ਉਹ ਕਿੱਥੇ ਆਉਗੇ ਫਿਰ? This is the problem. ਜਲਦੀ ਬੰਦ ਹੋਵੇ। ਸੋ ਪਹਿਲਾਂ ਉਹ ਕੈਂਪੇਨ ਦੇ ਮੈਂ ਇਨਵੋਲਵ ਸੀਗਾ। ਉਹਨੇ 2 ਬੰਦ ਕੀਤੀਆਂ ਹੈਗੀਆਂ, ਹੈਮਰਸਮਿਥ ਤੇ ਸੈਂਟਰ ਮਿਲਸ ਕਰਤਾ। ਤਾਂ 2 ਉਹਨੇ ਇਹ ਮਾਰਕਟ ਹੈਗੀਆਂ, ਇੱਕ ਹੈਗੀ ਆਪਣੇ ਈਲਿੰਗ ਹਸਪੀਟਲ ਬੰਦ ਕਰਨਾ ਹਸਪੀਟਲ, ਤੇ ਇੱਕ ਹੈਗਾ ਉਹਨੇ ਕਰਨਾ ਹੈਗਾ ਆਪਣਾ ਚੇਅਰਿੰਗ ਕ੍ਰਾਸ ਦਾ। ਸੋ ਆਹ ਕੈਂਪੇਨ ਰਨ ਕੀਤਾ, ਹੁਣ ਤੱਕ ਆਹ ਬੰਦ ਨਹੀਂ ਹੋਣ ਦਿੱਤੇ। ਜੇ ਈਲਿੰਗ ਵਾਲਾ ਬੰਦ ਹੋ ਗਿਆ ਤਾਂ ਫਿਰ ਸਾਊਥ ਹਾਲ ਦੀ ਸਾਰੀ ਜਨਤਾ ਕਿੱਥੇ ਜਾਊਗੀ ਜਦੋਂ A&E 'ਚ? ਫਿਰ ਉਹ ਵੈਸਟ ਮਿਡਲਸੈਕਸ ਜਾਊਗੀ? ਉਹ ਕਹਿੰਦੀ ਜਾਂ ਵੈਸਟ ਮਿਡਲਸੈਕਸ ਜਾਓ, ਜਾਂ ਜਾਓ ਨਾਰਥ ਪਾਰਕ ਇੱਥੇ ਜਿਹੜਾ ਵਾਟਰਫੋਰਡ ਰੋਡ ਹੈਰੋ ਤੇ ਹੈਗਾ ਆ, ਜਾਂ ਫਿਰ ਜਾਓ ਤੁਸੀਂ। ਉਹ ਤਾਂ ਫਿਰ ਕਾਫੀ ਦੂਰ ਪੈ ਜਾਂਦਾ, ਬਹੁਤ ਦੂਰ ਪਊਗਾ। ਈਲਿੰਗ ਹਸਪਤਾਲ ਚੱਲ ਜਾਂਦਾ। ਦੇਖੋ ਦੂਜੀ ਗੱਲ ਹੈ ਕਿ
मैं आ गल जरूर कहूँगा तुहाडे चैनल ते भी कि जिहड़ी कोई पॉलिटिशियन भी हैगा आ उन्ना कामयाब हो सकदा किन्ने पिछे पब्लिक होवे राइट किसे ਅਸੀਂ ਸਾਰੇ ਪਟੀਸ਼ਨਸ ਕਰਨ ਨੂੰ ਬੜੇ ਤਕੜੇ ਆਪਣੇ ਬੰਦੇ ਸਾਈਨ ਕਰਨ ਦੇ ਪਟੀਸ਼ਨ ਦੇ ਸਾਈਨ ਵੀ ਕਰਾ ਲਓ ਹਾਂਜੀ ਪਰ ਕਿ ਜਲੂਸ ਹੈਗੇ ਆ ਕਿ ਮਾਰਚਸ ਰੈਲੀਜ਼ ਉਹ ਚ ਨਹੀਂ ਆਉਂਦੇ ਜਾਂ ਆਵਾਜ਼ ਕਿਸੇ ਚਿੱਠੀ ਲਿਖਣੀ ਕਿ ਡਿਪਾਰਟਮੈਂਟ ਹੈਲਥ ਨੂੰ ਜਰਮਨੀ ਹੰਟ ਨੂੰ ਐਮਪੀਜ਼ ਨੂੰ ਉਹ ਚ ਇੰਨਾ ਸਾਡੇ ਲੋਕ ਨਹੀਂ ਨੇ ਉਤਸ਼ਾਹ ਹੈਗੇ ਜਦੋਂ ਜਾਂ ਹੌਸਲਾ ਕਰਦੇ ਲੀਡਰਸ਼ਿਪ ਕੀਤੀ ਹੈਗੀ 25000 ਬੰਦੇ ਦੀ ਮੈਂਬਰਸ਼ਿਪ ਆਈ ਸੀ ਉਹ ਲੱਗੇ ਰਹਿੰਦੇ ਆ ਚੇਅਰਿੰਗ ਕੌਂਸਲ ਵਾਲੇ ਵੀ ਉਹ ਲੱਗੇ ਰਹਿੰਦੇ ਹੈਗੇ ਆ ਮੈਂ ਤਾਂ ਕਰਦਾ ਵਿੰਦਰ ਸ਼ਰਮਾ ਜੀ ਐਮਪੀ ਹੋਰ ਸਾਡੇ ਜਿਹੜੇ ਆਪਣੇ ਸਟੀਵਨ ਪਾਉਂਡ ਆ ਜੌਨ ਮੈਕਡੋਨਲਡ ਸਾਡੇ ਲੱਗੇ ਰਹਿੰਦੇ ਆ I don't think ਇਸ ਪਾਰਟੀ ਦਾ ਮੁੱਦਾ ਹੈ ਤਾਂ ਸਾਰੇ ਇਲਾਕੇ ਦਾ ਮੁੱਦਾ ਹੈ ਸੋ ਇੱਕ ਤਾਂ ਮੇਰਾ ਕੈਂਪੇਨ ਹੈਗਾ ਕਿ ਹਸਪਤਾਲ ਨਾ ਬੰਦ ਹੋਵੇ ਤੇ ਇੱਥੇ ਜਿਹੜੀ ਐਨਐਚ ਸਰਵਿਸ ਹੈਗੀਆਂ ਆ ਉਹ ਚੰਗੀਆਂ ਰਹਿਣ ਇੱਕ ਤਾਂ ਮੇਰੀ ਤੁਸੀਂ ਡਾਕਟਰ ਹੋਣ ਦੇ ਨਾਤੇ ਤੁਸੀਂ ਤਾਂ ਜਾਣਦੇ ਆ ਕਿ ਐਨਐਚਐਸਸੀ ਸਰਵਿਸ ਕਿੰਨੀ ਇੰਪੋਰਟੈਂਟ ਹੈ ਐਬਸੋਲੂਟਲੀ ਉਹ ਦੇਖੋ ਕਿਲੇ ਬਿਮਾਰੀ ਹੁੰਦੀ ਹੈ ਉਹ ਤੁਹਾਡੀ ਯਾਦ ਦੀ ਪਛਾਣ ਦੀ ਤੁਹਾਡਾ ਮਜ਼ਹਬ ਦੀ ਪਛਾਣ ਦੀ ਤੁਹਾਡੇ ਆਹ ਨਹੀਂ ਦੇਖੀ ਅਮੀਰ ਹੋਏ ਗਰੀਬ ਹੈਗੇ ਉਹ ਸਾਰਿਆਂ ਨੂੰ ਹੋਣੀ ਆ ਉਹ ਇਹ ਹਸਪਤਾਲ ਇੰਨਾ ਐਕਸੈਸਿਬਲ ਹੈਗਾ ਬੱਸ ਰੂਟ ਤੇ ਆ and will it mean lots of jobs as well for people in the area jobs they lots of will it relocate the people relocate ਹੋ ਜਾਣਗੀਆਂ ਪਰ ਆ ਜ਼ਰੂਰ ਹੋਗਾ ਕਿ ਜਿਹੜੀ ਪਬਲਿਕ ਨੂੰ ਜਿਹੜੀ lots of facility ਬੜੀ ਤਕੜੀ ਉਹ ਦੇਖੋ ਉਹਦਾ ਆਹ ਹੋਇਆ ਅਸਲ ਕਿ ਦੀ ਵਰਸਟ ਪਰਫਾਰਮਿੰਗ ਹਸਪੀਟਲ A&E ਡਿਪਾਰਟਮੈਂਟ ਵਿੱਚ ਇਸ ਵੇਲੇ ਨਾਰਥਵਿਕ ਪਾਰਕ ਹੈਗਾ ਆ ਆ ਰੂਲ ਗਵਰਨਮੈਂਟ ਦੇ ਆ ਸੀਗਾ ਕਿ 95% ਪੇਸ਼ੈਂਟ ਜਿਹੜੇ ਹੈਗੇ ਆ ਉਹ 24 ਘੰਟੇ ਦੇ ਵਿੱਚ ਵੀ ਦੇਖੇ ਜਾਣ ਲੇਬਰ ਪਾਰਟੀ ਦਾ ਸੀਗਾ ਟਾਰਗੇਟ ਕਿ 98% ਦੇਖੇ ਜਾਣ ਇਹ ਨਹੀਂ ਲੋਅਰ ਕਰਤਾ ਕਿ 95 ਦੇਖੇ ਜਾਣ ਇਸ ਵੇਲੇ ਦੇ ਵਰਸਟ ਪਰਫਾਰਮਿੰਗ ਹਸਪੀਟਲ ਜਿਹੜਾ ਹੈਗਾ ਉਹ ਨਾਰਥਵਿਕ ਪਾਰਕ ਵਾ ਇਨ ਦੀ ਕੰਟਰੀ ਉਹ ਅਸਰ ਇਨ ਦੀ ਕੰਟਰੀ ਉਹ ਆਹ ਅਸਰ ਹੋਇਆ ਵੀ more patients ਆਪਣੀ ਦੋ ਇਹ ਨਹੀਂ ਬੰਦ ਕਰ ਦਿੱਤੇ ਆ ਉਹ ਪ੍ਰੈਸ਼ਰ ਪਿਆ ਹਸਪੀਟਲ ਤੇ ਮੈਂ ਤੁਹਾਨੂੰ ਗੱਲ ਕਰਨ ਲੱਗਾ ਸੀ ਸਟੈਂਡਰਡ ਆਫ ਹਸਪੀਟਲਸ ਐਂਡ nowadays we had to go to hospital last week take Kushi there and 2-3 ਘੰਟੇ just for a child to get seen exactly so I mean ਜੇ ਹੋਰ ਪ੍ਰੈਸ਼ਰ ਪੈ ਗਿਆ ਤਾਂ 8-8 ਘੰਟੇ ਬੰਦੇ ਲੰਘਾ ਸਕਦੇ ਹਸਪਤਾਲ ਦੇ ਵਿੱਚ ਉੱਥੇ ਕਈ ਬੰਦੇ ਟਰੋਲੀ 'ਤੇ ਬੈਠੇ ਪਏ ਰਹਿੰਦੇ ਆ 8-9 ਘੰਟੇ ਉਹ ਕਹਿੰਦੇ ਸੋ 2 ਦਿਹਾੜੀਆਂ ਬਾਅਦ ਦੇਖਾਂਗੇ ਤੁਹਾਨੂੰ ਟਰੋਲੀ ਐਂਬੂਲੈਂਸਿਸ ਦਸੰਬਰ ਦੇ ਵਿੱਚ 2000 ਐਂਬੂਲੈਂਸਾਂ 30 ਮਿੰਟ ਤੋਂ ਜ਼ਿਆਦਾ ਵੇਟ ਕੀਤੀਆਂ ਆਊਟਸਾਈਡ A&E ਡਿਪਾਰਟਮੈਂਟ ਦੇ ਬਿਕੋਜ਼ ਉਹ ਬੈੱਡ ਹੀ ਸੀ ਵਾਈ ਇਸ ਦਿਸ ਪੈਸੇ ਘੱਟ ਇੱਕ ਪਾਸੇ ਤੁਸੀਂ ਕਹਿੰਦੇ ਕਿ 17 ਬਿਲੀਅਨ ਦਾ ਬਜਟ ਹੈ ਮੇਅਰ ਕੋਲ ਐਂਡ ਗਵਰਨਮੈਂਟ ਕੋਲ ਇੰਨੇ ਪੈਸੇ ਆ ਇਹ ਕੱਟਸ ਕਿਉਂ ਕਰੀ ਜਾਂਦੇ ਆ ਕਿ ਗਵਰਨਮੈਂਟ ਨੇ ਪੈਸੇ ਬਚਾਉਣੇ ਆ ਪੈਸੇ ਬਚਾਏ ਹੈਗੇ ਦੂਜੀ ਗੱਲ ਕੱਟਸ ਕੀਤੀ ਹੈਗੀਆਂ ਸੋਸ਼ਲ ਸਰਵਿਸ ਤੇ ਰਾਈਟ ਕੋਈ ਪੇਸ਼ੈਂਟ ਬਿਮਾਰ ਹੁੰਦਾ ਸਪੈਸ਼ਲੀ ਜਾਂ ਸਿਆਣਾ ਪੇਸ਼ੈਂਟ ਹੈਗਾ ਉਹਨੂੰ ਨਰਸਾਂ ਭੇਜਣੀਆਂ ਵਗੈਰਾ ਘਰ ਉਹਨੂੰ ਕੀ ਜੇ ਉਹ ਘਰ ਬਿਮਾਰ ਹੋ ਜਾਂਦਾ ਬਿਕਾਜ਼ ਸੋਸ਼ਲ ਸਰਵਿਸ ਹੈ ਨਹੀਂ ਉਹ ਫਿਰ ਐਡਮਿਟ ਹੋ ਜਾਂਦਾ ਕਿ ਉਹ ਰਾਜੀ ਵੀ ਹੋ ਜਾਂਦਾ ਤਾਂ ਉਹ ਘਰ ਨਹੀਂ ਭੇਜ ਸਕਦੇ ਕੋਈ ਸੋਸ਼ਲ ਸਰਵਿਸ ਹੈ ਨਹੀਂ ਸੋ ਬੈੱਡ ਕਲੌਕ ਹੋ ਗਈਆਂ ਲੰਡਨ ਦੀ ਪਾਪੂਲੇਸ਼ਨ ਆਬਾਦੀ ਵੱਧ ਰਹੀ ਹੈਗੀ ਆ ਤੁਸੀਂ ਬੈੱਡ ਕਢਾਈ ਜਾਂਦੇ ਆ ਇਹ ਨਹੀਂ ਬੰਦ ਕਰਦੇ ਫਿਰ ਦੂਜੀ ਗੱਲ ਕੀ ਹੁੰਦੀ ਸੀ ਕਿ ਐਨਐਚਐਸ ਡਾਇਰੈਕਟ ਤੁਸੀਂ ਫੋਨ ਕਰਨਾ ਉੱਥੇ ਡਾਕਟਰ ਸੀਗਾ ਜਾਂ ਕੋਈ ਤੁਹਾਨੂੰ ਐਡਵਾਈਸ ਦਿੰਦੇ ਸੀਗੇ ਉਹ ਨਹੀਂ ਹੁੰਦੀ ਕਰਦੀਆਂ ਲੇ ਪਰਸਨ 2 ਦਿਨ ਦੀ ਟ੍ਰੇਨਿੰਗ ਦਿੰਦੇ ਹੈਗੇ ਆ ਤੇ ਉਹ ਕਹਿੰਦੇ ਐਡਵਾਈਸ ਉਹਨੂੰ ਐਡਵਾਈਸ ਆਹੀ ਜਾਨੀ ਕਿ ਗੋ ਟੂ A&E ਡਿਪਾਰਟਮੈਂਟ ਉਹ ਆਪ ਤਾਂ ਐਕਸਪਰਟ ਨਹੀਂ ਹੈਗੀ ਆ ਇੱਕ ਤਾਂ ਗਵਰਨਮੈਂਟ ਨੇ ਕੀਤਾ ਫਿਰ ਜਿਹੜੀਆਂ ਅਰਜਨ ਕੇਅਰ ਸੈਂਟਰ ਹੈਗੇ ਆ ਉਹ ਬੰਦ ਕਰ ਦਿੱਤੇ yes 24 ਆਵਰ ਅਰਜਨ ਕੇ ਉਹ ਬੰਦ ਕਰ ਦਿੱਤੇ ਜਿਹੜੇ ਹੁੰਦੇ ਸੀ ਪਹਿਲਾਂ ਪ੍ਰਾਇਮਰੀ ਕੇਅਰ ਜਾਂ ਸੈਂਟਰ ਉਹ 60% ਬੰਦ ਹੋ ਚੁੱਕੇ ਆ ਜੇ ਨਵੇਂ ਕੰਟਰੈਕਟ ਰਿਨਿਊ ਨਹੀਂ ਹੁੰਦੇ ਉਹ ਜੇ ਫਿਰ ਪ੍ਰੈਸ਼ਰ ਹੈਗਾ ਆ ਉਹ ਜਾਂ ਜੀਪੀ ਸਰਵਿਸ ਆ ਕਿ ਹਸਪੀਟਲ ਨੂੰ ਕਿਹਾ ਕਿ ਤੁਸੀਂ ਪੇਸ਼ੈਂਟ ਡਿਸਚਾਰਜ ਕਰੀ ਜਾਓ ਉਹ ਹਸਪੀਟਲ ਹੀ ਜਾ ਸਕਦੇ ਸੋ ਜੇ ਕਿਸੇ ਤੇ ਥੱਲੇ ਅੱਗ ਬੜੀ ਹੋਈ ਡਿਮਾਂਡ ਦੀ ਉੱਤੇ ਪਤੀਲਾ ਰੱਖਿਆ ਹੈ ਪਾਣੀ ਦਾ ਉਹਦੇ ਢੱਕਣ ਦਿੱਤਾ ਆ ਉਹ ਕਿਤੇ ਪ੍ਰੈਸ਼ਰ ਨਿਕਲਣਾ ਸਟੀਮ ਤਾਂ ਨਿਕਲਣੀ ਆ ਆਹ ਗਵਰਨਮੈਂਟ ਦੇ ਹਾਲਾਤ ਹੋਏ ਆ ਐਨਐਚਐਸ ਦੇ ਇੱਕ ਤਾਂ ਮੇਰਾ ਆਹ ਬੜਾ ਮੁੱਦਾ ਹੈ ਔਰ ਇਹਦੇ 1-2 ਵਾਰੀ ਹਫ਼ਤੇ 'ਚ ਮੇਰੇ ਬਿਆਨ ਟੈਲੀਵਿਜ਼ਨ ਤੇ ਆਉਂਦੇ ਰਹਿੰਦੇ ਆ ਰੇਡੀਓ ਤੇ ਆਉਂਦੇ ਰਹਿੰਦੇ ਉਹ ਆਹ ਗੱਲ ਰੱਖਣ ਨੂੰ ਲੋਕਾਂ ਦੀ ਪਬਲਿਕ ਆਹ ਕੰਮ ਤੁਸੀਂ ਨਾ ਕਰੋ ਫਿਰ ਦੇਖੋ ਆਹ ਆਪਣੀ ਜਿਹੜੀ ਅਸੀਂ ਕ੍ਰਾਸ ਜੇਲ ਹੈਗੀ ਆ ਉਹ ਆ ਰਹੀ ਸਾਊਥ ਚ ਸਾਊਥ ਹਾਲ ਗੈਸ ਵਰਕਸ ਪੈਣੀਆਂ ਹੈਗੀਆਂ ਲੇਬਰ ਮੇਅਰ ਨੇ ਪਰਮਿਸ਼ਨ ਦੇਤੀ ਹੋਆ ਪਰ ਮੈਂ ਕਿਹਾ ਉਹ ਤਾਂ ਪੈ ਸਕਦੀਆਂ ਜਿਸੇ ਹੇਜ਼ ਬਾਈਪਾਸ ਤੋਂ ਰੋਡ ਪਵੇ ਕਿ ਬੇਕਨਸਫੀਲਡ ਰੋਡ ਜਿਹੜਾ ਹੈਗਾ ਸਾਊਥ ਰੋਡ ਅੱਗੇ ਬੜਾ ਕੰਜੈਸਟਡ ਹੈਗਾ ਆ ਉੱਥੋਂ ਤਾਂ ਗੱਡੀ ਨਹੀਂ ਨਿਕਲਦੀ ਘੰਟਾ ਮੈਂ ਉਧਰੋਂ ਆਉਂਦਾ ਹੀ ਨਹੀਂ ਹੁਣ ਸੋ ਆਹ ਮੈਂ ਕੰਮ ਚੱਕਿਆ ਕਰ ਗਿਆ ਹੋ ਜਾਂ ਡਿਵੈਲਪਮੈਂਟ ਹੋਊਗੀ ਤਾਂ ਕਿ ਹੇਜ਼ ਤੋਂ ਬਾਈਪਾਸ ਰੋਡ ਸੜਕ ਪਊਗੀ ਅੱਛਾ ਇੱਕ ਤਾਂ ਹੋਏ that's needed I think South Road and Broadway is clogged as it is absolutely and Beaconsfield Road ਉਹ ਸਾਰਾ ਜਿਹੜੀ ਵਾਈਡਨਿੰਗ ਹੈਗੀ ਆ ਉਹ ਸਾਊਥ ਰੋਡ ਦੀ ਜਾਂ ਰੇਲਵੇ ਜਾਂ ਸਾਊਥ ਰੋਡ ਤੋਂ ਬਾਅਦ ਜਿੱਥੇ ਰੇਲਵੇ ਰੋਡ ਲਾਈਨ ਹੈਗਾ ਉਹਦੀ ਵਾਈਡਨਿੰਗ ਹੋ ਰਹੀ ਰੋਡ ਦੀ ਮੇਅਰ ਕਹਿੰਦਾ ਸੀ ਵਾਈਡਨਿੰਗ ਉਹਨੇ ਹੋਊਗੀ ਕਿ 2,000 ਘਰ ਪੈ ਜਾਊਗਾ ਹੁਣ ਇਹ ਕਹਿੰਦੇ ਵਾਈਡਨਿੰਗ ਮਿਲਦੀ ਹੋਊਗੀ ਕਿ ਹੁਣ ਪਹਿਲਾਂ ਵਾਈਡਨਿੰਗ ਕਰੋ ਰੋਡ ਪਾਵੋ ਫਿਰ ਡਿਵੈਲਪਮੈਂਟ ਸ਼ੁਰੂ ਕਰੋ ਕਿੰਨਾ ਘਰ ਬਣ ਰਿਹਾ ਸਾਊਥ ਹਾਲ 'ਚ
ਸਾਊਥ ਵਾਲ ਜਿਹੜੀ ਜਿੱਥੇ ਤਾਂ ਆਪਣਾ ਗੈਸ ਵਰਕ ਸਾਈਟ ਹੈਗੀ ਆ ਉੱਥੇ 3,500 ਦੀ ਘਰਾਂ ਦੀ ਗੈਸ ਵਰਕ ਦੱਸ ਜੀ, ਜਿੱਥੋਂ ਬੜਾ ਜਿਹਾ ਹੁੰਦਾ ਟੈਂਕੀ ਟੈਂਕੀ ਦੇ ਰਿਹਾ ਇਸ ਵੇਲੇ, ਉਹਦੀ ਲੋੜ ਨਹੀਂ ਹੈਗੀ। ਟੈਂਕੀ ਪੱਟਦਾ ਨਹੀਂ, ਪੱਟ ਹੋ ਰਹੀ ਹੈ ਇਸ ਵੇਲੇ। ਉਹੀ ਤਾਂ ਪਛਾਣ ਸੀ ਸਾਊਥ ਵਾਲ ਦੀ, ਤਾਂ ਰਹਿਣ ਦਿਓ ਯਾਰ, ਟੈਂਕੀਆਂ ਵੀ ਲਾ ਰਹੀਆਂ ਤੁਸੀਂ ਸਾਊਥ ਵਾਲ। ਅੱਛਾ, ਉਹ ਸਾਰਾ ਖਾਲੀ ਕਰ ਦੇਣਾ, ਖਾਲੀ ਹੋ ਜਾਣਾ, ਉੱਥੇ ਫਿਰ ਨਵੇਂ ਘਰ ਬਣਾਉਣੇ, ਨਵੇਂ ਘਰ ਜਾਂ ਫਲੈਟਸ ਵਗੈਰਾ, ਘਰ ਵੀ ਪੈਣਗੇ, ਫਲੈਟ ਵੀ ਪੈਣਗੇ, ਸ਼ਾਪਿੰਗ ਸੈਂਟਰ ਵੀ ਉੱਥੇ ਪਊਗਾ, ਹੋਰ ਕਾਨਫਰੰਸ ਫੈਸਿਲਿਟੀ ਪੈਣਗੀਆਂ ਹੈਗੀਆਂ। ਸੋ ਕਾਫੀ ਬੜੀ ਡਿਵੈਲਪਮੈਂਟ। ਗਵਰਨਮੈਂਟ ਹਾਊਸਿੰਗ ਜਾਂ ਉਹ ਘਰ ਪ੍ਰਾਈਵੇਟਲੀ ਵੇਚ ਦਿੰਦੇ ਆ ਨਾ। ਦੇਖੋ ਆ ਵੀ ਇੱਕ ਬੜੀ ਗੱਲ ਹੈਗੀ ਹੈ ਕਿ ਬਿਗ ਮੁੱਦਾ ਹੈਗਾ ਆ ਕਿ ਅਫੋਰਡੇਬਲ ਹਾਊਸਿੰਗ। ਤੁਸੀਂ ਇਸ ਵੇਲੇ ਲੰਡਨ ਘਰ ਪੈ ਰਹੇ ਨੇ, ਉਹਨੂੰ ਖਰੀਦਾ ਕੌਣ ਆ? 70% ਖਰੀਦ ਰਹੇ ਹੈਗੇ ਬੰਦੇ, ਰਹਿੰਦੇ ਨਹੀਂ ਘਰਾਂ 'ਚ, ਜਿਹੜੇ ਰੈਂਟ ਜਿਹੜੇ ਉਹ ਘਰ ਲੈ ਕੇ ਪ੍ਰਾਪਰਟੀ ਨੂੰ ਇਨਵੈਸਟਮੈਂਟ ਕਰ ਰਹੇ, ਰਸ਼ੀਅਨ ਤੇ ਮਿਡਲ ਈਸਟ ਵਾਲੇ, ਏਸ਼ੀਅਨ ਲੋਕ ਉੱਥੇ ਤੇ ਜ਼ਿਆਦਾ ਇਨਵੈਸਟਮੈਂਟ ਹੁੰਦੀ, ਬੜੀ ਇਨਵੈਸਟਮੈਂਟ। ਸਾਨੂੰ ਘਰ ਚਾਹੀਦੇ, ਅਫੋਰਡੇਬਲ ਘਰ ਚਾਹੀਦੇ, ਜੇ ਘਰ ਤੁਸੀਂ ਅਫੋਰਡ ਕਰ ਸਕੋ ਤਾਂ ਉਹ ਘਰ 'ਚ ਲੋਕ ਰਹਿਣ, ਘਰ ਨੂੰ ਜਿਹੜੇ ਨੇ ਖਰੀਦਣੇ ਉਹ ਰਹਿਣ, ਬਿਲਕੁਲ ਰਹਿਣ, ਉਹ ਰਹਿਣ। ਉਹ ਨਹੀਂ ਕਿ ਸਾਡੇ ਵਰਗੇ 4 ਘਰ ਲੈ ਕੇ ਰੈਂਟ ਤੇ ਚਾੜ ਦੇ ਤਾਂ ਪੈਸੇ ਬਣਾਵੇ 4 ਚੋਂ। ਹੋਰ ਦੇਖੋ ਆਹ ਸਾਡੀ ਦੇਖੋ ਕਿ ਲੰਡਨ ਦੇ ਵਿੱਚ ਆ ਜ਼ਰੂਰ ਕਿ ਜਿਹੜੀ ਮਹਿੰਗਾਈ ਬੜੀ ਸਾਡੀ, ਜੀ ਲਿਵਿੰਗ ਵੇਜ ਵਾ, ਇੱਕ ਮਿਨੀਮਮ ਵੇਜ ਵਾ, ਇੱਕ ਲੰਡਨ ਲਿਵਿੰਗ ਵੇਜ ਵਾ। ਲਿਵਿੰਗ ਵੇਜ ਚਾਹੀਦੀ ਲੋਕਾਂ ਨੂੰ ਕਿ ਲੋਕਾਂ ਨੂੰ ਚੰਗੀ ਮਿਹਨਤ ਮਿਲੇ, ਉਹ ਟੈਕਸ ਪੇ ਕਰਨ, ਉਹ ਰੈਵਨਿਊ ਗਵਰਨਮੈਂਟ ਨੂੰ ਆਵੇ, ਲੋਕਾਂ ਨੂੰ ਆਪਣੇ ਹਾਲਾਤ ਆ ਹੁਣ ਕਿ ਚੰਗੀ ਕਾਲੀ ਜ਼ਿੰਦਗੀ ਜੀ ਸਕਣ। ਸਾਡੇ ਆਪਣੇ ਸਾਊਥ ਅਫਰੀਕਾ ਮੁੱਦਾ ਤੁਸੀਂ ਤਾਂ ਜਾਣਦੇ ਹੈਗੇ, ਸਟੂਡੈਂਟ ਆ ਕੀ ਜਿਹੜੀ ਪ੍ਰੋਬਲਮ ਹੋਈ ਹੈਗੀਆਂ, ਉਹ ਜੇ ਰੈਗੂਲੇਟਰੀ ਸਿਸਟਮ ਫੇਲ ਹੋਇਆ, ਜੇ ਸਟੂਡੈਂਟ ਗਲਤ ਕਾਲਜ ਆਏ ਹੈਗੇ ਆ ਤਾਂ ਮਕਸਦ ਆ ਜੇ ਰੈਗੂਲੇਸ਼ਨ ਹੈਗੀ ਕਾਲਜਾਂ ਦੀ ਉਹ ਗਲਤ ਹੋਈ ਹੈਗੀ ਆ, ਉਹ ਸਾਰੀ ਸਕੀਮ ਹੀ ਗਲਤ ਸੀ, ਸਾਰੀ ਸਕੀਮ ਗਲਤ ਸੀ। ਅੱਛਾ, ਉਹਨਾਂ ਇਸ਼ੂ ਰੇਜ਼ ਕਰਦਾ ਕਿ ਮੁੜ ਕੇ ਕਿ ਸਾਡੇ ਜਿਹੜੇ ਇਸ਼ੂਜ਼ ਹੈ ਉਹ ਜੇ ਸਾਡੇ ਸਟੂਡੈਂਟ ਆਏ ਉਹਨਾਂ ਦਾ ਕੀ ਹਾਲ ਹੈਗੇ ਆ, ਸਾਡੇ ਜਿਹੜੇ ਹੋਰ ਇਮੀਗ੍ਰੇਸ਼ਨ ਪ੍ਰੋਬਲਮਸ ਹੈਗੀਆਂ ਉਹ ਕੇਸ ਕਰਨਾ। ਦੇਖੋ ਕਿ ਰੇਜ਼ ਕਰਦੇ, ਮੈਂ ਇਕੱਲਾ ਹੀ ਨਹੀਂ, ਮੇਰੇ ਨਾਲ MP ਸਾਰੇ ਹੈਗੇ ਆ, ਸ਼ਰਮਾ ਜੀ ਹੁਣੀ ਹੈਗੇ ਆ, ਸਾਰੇ ਰੇਜ਼ ਕਰਦੇ ਆ। ਹੋਰ ਇੱਥੇ ਕ੍ਰੋਸ ਦੀ ਇਨਵੈਸਟਮੈਂਟ ਹੋ ਰਹੀ ਆ, ਨਵੀਂ ਰੇਲ ਲਾਈਨ ਚੱਲ ਰਹੀ ਹੈਗੀ ਆ, ਰੈਡਿੰਗ ਤੱਕ ਸਿੱਧੀ ਤੁਹਾਡੇ ਏਅਰਪੋਰਟ ਤੱਕ, ਰੈਡਿੰਗ ਤੋਂ ਜਾ ਕੇ ਯਾਨੀ ਈਸਟ ਲੰਡਨ ਤੱਕ ਸਿੱਧੀ ਟ੍ਰੇਨ ਜਾਇਆ ਕਰੋ, ਸਿੱਧੀ ਟ੍ਰੇਨ ਆਊਗੀ ਕ੍ਰੋਸ ਲੰਡਨ। ਉਹ ਨਾ ਰੱਖਿਆ ਕ੍ਰੋਸ ਰੇਲ। ਓਕੇ, ਬ੍ਰਿਲੀਅੰਟ। ਕਿਉਂ ਅੱਗੇ ਤਾਂ ਤੁਹਾਨੂੰ ਪੁੱਠੇ ਸਿੱਧੇ ਜਾ ਕੇ ਕਦੇ ਵਾਟਰਲੂ ਬੋਲੋ, ਈਲਿੰਗ ਬੋਲੋ, ਈਲਿੰਗ ਬ੍ਰੌਡਵੇ ਬਦਲੋ, ਸਟ੍ਰੈਟਫੋਰਡ ਨੂੰ ਫੇ ਫੜੋ, ਡਿਸਟ੍ਰਿਕਟ ਲਾਈਨ ਫੜੋ, ਸਿੱਧੀ ਜਾਊਗੀ, ਹੁਣ ਸਿੱਧੀ ਜਾਊਗੀ। ਉਹ ਦੇਖੋ ਅੰਡਰਗਰਾਉਂਡ ਟ੍ਰੇਨ ਜਾਂ ਓਵਰਗਰਾਉਂਡ ਟ੍ਰੇਨ, ਕੋਈ ਕਿਤੇ ਤਾਂ ਓਵਰਗਰਾਉਂਡ ਵੀ ਕਿਤੇ ਅੰਡਰਗਰਾਉਂਡ ਟੋਟਨਕੋਟ ਨਵਾਂ ਪੈ ਰਿਹਾ, ਸਟੇਸ਼ਨ ਪੈ ਰਿਹਾ, ਬ੍ਰਾਊਨ ਸਟਰੀਟ ਪੈ ਗਿਆ, ਸਾਰੀ ਜਿਹੜੀ ਡਿਗਿੰਗ ਹੈਗੀ ਅੰਡਰ ਲੰਡਨ ਤਾਂ ਉਹ ਹੋ ਚੁੱਕੀ ਆ, ਯਾਨੀ ਵਨ ਟ੍ਰੇਨ ਟੂ ਦ ਵੈਸਟ ਐਂਡ, ਦੈਟਸ ਰਾਈਟ, ਮੌਜਾਂ ਲਾਤੀ। ਨਵੇਂ ਸਟੇਸ਼ਨ ਪੈ ਜਾਣੇ ਆ ਇੱਥੇ ਆਪਣੇ ਹੇਜ਼ ਹਾਲਿੰਗਟਨ, ਵੈਸਟ ਡੇਟਨ, ਸਾਊਥ ਹਾਲ ਦਾ ਸਟੇਸ਼ਨ ਨਵਾਂ ਬਣਾਉਣਾ, ਨਵਾਂ ਸਟੇਸ਼ਨ ਪੈ ਰਿਹਾ ਬਿਲਕੁਲ। ਅੱਛਾ, ਵਧੀਆ। ਦੇਖੋ ਸਾਊਥ ਹਾਲ ਕਿੰਨੀ ਇਨਵੈਸਟਮੈਂਟ ਰਹੀ ਆ, ਈਲਿੰਗ ਕੌਂਸਲ ਨੇ ਬ੍ਰੌਡਵੇ ਕਰਤਾ ਰਿਟਰਨ ਜਨਰੇਸ਼ਨ, ਤਾਂ ਇੱਥੇ ਨਵਾਂ ਸਟੇਸ਼ਨ ਪੈ ਰਿਹਾ ਹੈਗਾ ਆ। ਸੋ ਦੇਖੋ ਤੁਹਾਡੀ ਬੜੀ ਇੱਥੇ ਇਨਵੈਸਟਮੈਂਟ ਹੋ ਰਹੀ ਆ ਈਲਿੰਗ ਵਿੱਚ। ਸੋ ਇਹਦਾ ਮਤਲਬ ਹੁਣ ਜੇ ਸਾਊਥ ਹਾਲ ਵਿੱਚ ਇੰਨੀਆਂ ਫੈਸਿਲਿਟੀਆਂ ਹੋ ਗਈਆਂ, ਘਰਾਂ ਦੀ ਕੀਮਤਾਂ ਵੀ ਵਧੂਗਾ। ਆਪਣੇ ਮਤਲਬ ਦੀ ਵੀ ਗੱਲ ਪੁੱਛ ਲਈਏ, ਘਰਾਂ ਦੀ ਕੀਮਤਾਂ ਵੀ ਵਧਣਗੀਆਂ। ਕਿੱਥੇ ਵੀ ਕ੍ਰੋਸ ਰੇਲ ਗਈ ਹੈਗੀ ਆ, ਜਿਹੜੇ ਸਟੇਸ਼ਨ ਲੱਗੇ ਹੈਗੇ ਆ ਉੱਥੇ 25% ਭਾਅ ਵੱਧ ਗਏ ਹੈਗੇ। ਵਾਹ, ਇਹ ਤਾਂ ਈਸਟ ਲੰਡਨ ਵਾਲਿਆਂ ਨੂੰ ਫਿਰ ਵਧੀਆ ਮੌਜਾਂ ਲੱਗ ਗਈਆਂ। ਆਹ ਗੱਲ ਬੜੀ, ਕਿੱਥੇ ਜੇ ਟਰਾਂਸਪੋਰਟ ਸਿਸਟਮ ਆ, ਕਿੱਥੇ ਟਰਾਂਸਪੋਰਟ ਜਾਂਦੀ ਆ, ਉੱਥੇ ਕੀਮਤਾਂ ਵਧਦੀਆਂ। ਹੁਣ ਦੇਖੋ ਪਿੰਡਾਂ ਦੇਖੋ ਜਿਹੜੇ ਸੜਕਾਂ ਮੇਨ GT ਰੋਡ ਤੇ ਆ, ਜਿਹਨਾਂ ਖੇਤ ਨਾਲ ਹੈਗੇ ਆ, ਉਹਨੇ ਪਲਾਟ ਪਾ ਕੇ ਵੇਚੀ ਗਏ। ਬਿਲਕੁਲ ਬਿਲਕੁਲ, ਉਹ ਖੇਤ ਜਿਹੜੇ ਆ ਉਹ ਪਲਾਟਾਂ ਨੂੰ ਵਿਕਦੇ ਆ, ਅੱਗੇ ਏਕੜ ਹਿਸਾਬ ਵੇਚਦੇ ਸੀਗੇ। ਹਾਂ, ਉਹ ਹੁਣ 2 ਇੰਚਾਂ ਦੇ ਹਿਸਾਬ ਨਾਲ ਵਿਕਦੇ ਆ। ਜਿੱਥੇ ਟਰਾਂਸਪੋਰਟ ਜਾਂਦੀ ਆ, ਉਹ ਲੋਕਾਂ ਨੂੰ ਇੱਕ ਸਾਧਨ ਮਿਲਦਾ ਜਾਣ ਆਉਣ ਦਾ, ਫੈਸਿਲਿਟੀ ਮਿਲਦੀ ਆ, ਉਹ ਬੜੀ ਇੰਪੋਰਟੈਂਟ ਆ। ਉਹਦੇ ਨਾਲ ਜਿਹੜੇ ਇਲਾਕੇ ਦੀ ਆਪਣੀ ਡਿਵੈਲਪਮੈਂਟ ਹੁੰਦੀ, ਰੀਜਨਰੇਸ਼ਨ ਹੁੰਦੀ ਆ, ਉਹਦੇ ਬੇਸ ਤੇ ਹੁੰਦੀ ਆ। ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਸਾਊਥ ਹਾਲ ਗੁਰਦੁਆਰਾ ਜੋ ਪਾਰਕ ਐਵਨਿਊ ਆ, ਇਹਦਾ ਕੀ ਹੋਊਗਾ? ਕਿ ਇਹ ਰੇਲਵੇ ਸਟੇਸ਼ਨ ਦੇ ਬਿਲਕੁਲ ਤੇ ਨਾਲ ਹੀ ਆ, ਟਰੈਕ ਦੇ ਨਾਲ, ਇਹਦਾ ਵੀ ਕੁਝ ਸੋਚਿਆ ਹੈ ਕਿ ਕੀ ਹੋਏਗਾ? ਦੇਖੋ ਜਿੱਥੇ ਤੱਕ ਹੈਗਾ ਗੱਲ ਕ੍ਰੋਸ ਰੇਲ ਦੀ, ਉਹ ਸਟੇਸ਼ਨ ਤੇ ਜਾਣਾ ਪੈ 18 ਬਿਲੀਅਨ ਪਾਉਂਡ ਦਾ ਪ੍ਰੋਜੈਕਟ ਵਾ, ਸਾਈਨ ਆਫ ਹੋਏ ਆ, ਯੂ ਕੈਨੋਟ ਸਟਾਪ ਦੈਟ ਕਮਿੰਗ ਇਨ। ਉਹ ਤਾਂ ਪੈ ਜਾਣਾ, ਇਹਨਾਂ ਨੂੰ ਚਾਹੀਦਾ ਆ ਸਟੇਸ਼ਨ ਲਈ ਤੇ ਰਾਹ ਲਈ, ਸਟੇਸ਼ਨ ਲਈ, ਉਹ ਉਹਨਾਂ ਕੋਲ ਹੈਗਾ ਆ ਰੇਲਵੇ ਬੋਰਡ ਕੋਲ ਰੈਡੀ। ਉਹ ਗੁਰਦੁਆਰਾ ਸਾਹਿਬ ਜੇ ਕਿੱਥੇ ਹੈਗਾ ਆ ਉੱਥੇ ਰਹਿ ਸਕਦਾ, ਉਹਨਾਂ ਨੂੰ ਕਿਸੇ ਜ਼ੋਰ ਨਹੀਂ ਪਾਉਣਾ, ਪਰ ਇੱਕ ਮੌਕਾ ਹੈਗਾ ਆ ਕਿ ਅਸੀਂ ਉਸ ਇਲਾਕੇ ਦੀ ਡਿਵੈਲਪਮੈਂਟ ਕਰ ਚੁੱਕੀਏ। ਈਲਿੰਗ ਕੌਂਸਲ ਚਾਹੁੰਦੀ ਹੈਗੀ ਆ ਕਿ ਸਾਊਥ ਗੁਰਦੁਆਰੇ ਨਾਲ ਰਲ ਕੇ ਕਿ ਗੁਰਦੁਆਰਾ ਰੀਲੋਕੇਟ ਕੀਤਾ ਜਾਵੇ, ਨਵੀਂ ਜਗ੍ਹਾ ਉਸ ਰੀਲੋਕੇਸ਼ਨ ਕੀਤੀ ਜਾਵੇ, ਜੋ ਪ੍ਰਾਈਸ ਹੈਗੀ ਆ ਉਹ 'ਚ ਫੇਰ ਖੁੱਲੀ ਜਗ੍ਹਾ ਫਿਰ ਨੈਗੋਸ਼ੀਏਟ ਹੋਏਗਾ, ਨੈਗੋਸ਼ੀਏਸ਼ਨ ਹੋਊਗੀ। ਹਾਂ, ਇੱਕ ਮੌਕਾ ਹੈਗਾ ਜੰਗੀ ਜਗ੍ਹਾ ਲੈਣ ਲਈ, ਜੰਗੀ ਜਗ੍ਹਾ ਜਿਹੜਾ ਗ੍ਰੇਵ ਇੰਡੀਆ ਨੇ ਲਈ ਹੋਗਾ। ਮੈਂ ਠੀਕ ਹੈ, ਮੈਂ ਦੇਖਿਆ ਬਹੁਤ ਬੜੀ ਜਗ੍ਹਾ ਹੈ, ਬਹੁਤ ਬੜੀ ਜਗ੍ਹਾ। ਆਹ ਗੁਰਦੁਆਰੇ ਲਈ ਇੱਕ ਮੌਕਾ ਹੈਗਾ ਨੈਗੋਸ਼ੀਏਟ ਕਰਨ ਦਾ। ਪਰ ਜੇ ਆਹ ਸੋਚਿਆ ਜਾਵੇ ਕਿ ਆਹ ਗੁਰਦੁਆਰਾ ਜੇ ਨਾ ਮੂਵ ਹੋਇਆ ਫਿਰ ਸਿੱਖ ਨਹੀਂ ਪੈਣਾ,
ਉਹ ਗੱਲ ਨਹੀਂ ਹੈਗੀ ਸਟੇਸ਼ਨ ਤੇ ਪੈ ਜਾਣਾ ਆ ਰਾਈਟ ਤੇ ਗੁਰਦੁਆਰੇ ਦੀ ਕਮੇਟੀ ਦੀ ਮਰਜ਼ੀ ਹੈਗੀ ਆ ਸੰਗਤ ਦੀ ਮਰਜ਼ੀ ਆ ਕਿ ਉਹਨੇ ਉਹ ਮੂਵ ਕਰਨਾ ਨਹੀਂ ਕਰਨਾ ਜਿੱਥੇ ਸੰਗਤ ਤੇ ਡਿਪੈਂਡ ਕਰਦਾ ਸੰਗਤ ਫੈਸਲਾ ਫੈਸਲਾ ਕਰੂਗੀ ਗੁਰਦੁਆਰਾ ਕਮੇਟੀ ਦਾ ਫੈਸਲਾ ਕੋਈ ਕੰਪਲਸ਼ਨ ਨਹੀਂ ਹੈਗੀ ਕੋਈ ਇਹਨਾਂ ਨੂੰ ਨਹੀਂ ਆ ਕੇ ਮੂਵ ਕਰੋ ਸੋ ਕਿ ਕੋਈ ਇਹਨਾਂ ਤੇ ਜ਼ਬਰਦਸਤੀ ਨਹੀਂ ਹੈਗੀ ਸੋ ਇਟਸ ਨਾਟ ਲਾਈਕ ਅ ਕੰਪਲਸਰੀ ਪਰਚੇਸ ਬਿਲਕੁਲ ਨਹੀਂ ਹੋਊਗੀ ਸੋ ਜੇ ਗੁਰੂ ਘਰ ਉੱਥੇ ਪਾਰਕ ਐਵਨਿਊ ਤੇ ਰੱਖਣਾ ਹੋਏ ਰੱਖ ਸਕਦੇ ਆ ਜੇ ਕਿਤੇ ਹੋਰ ਰੀਲੋਕੇਟ ਕਰਨਾ ਹੈ ਉਹ ਵੀ ਕਰ ਸਕਦੇ ਕੌਂਸਲ ਚਾਹੁੰਦੀ ਆ ਕੋਈ ਜਿੱਥੇ ਨਵਾਂ ਸਟੇਸ਼ਨ ਬਣਾ ਆ ਉਹਦਾ ਮੁੜ ਕੇ ਟਾਊਨ ਸੈਂਟਰ ਬਣੇ ਉਹਦੇ ਸ਼ਾਪ ਸਪੇਸ ਉੱਥੇ ਨਵਾਂ ਸਕੁਅਰ ਬਣੇ ਇੱਕ ਮੌਕਾ ਹੈ ਰੀਜਨਰੇਸ਼ਨ ਦਾ ਕੁਝ ਉਹਦਾ ਬੈਨੀਫਿਟ ਲਿੱਤਾ ਜਾ ਸਕਦਾ ਹੈ ਪੀਜੀ ਸਟੇਸ਼ਨ ਦਾ ਜਿਹੜਾ ਮੂੰਹ ਹੈਗਾ ਉਸ ਤਰ੍ਹਾਂ ਨਾਲ ਮਨਾਇਆ ਜਾ ਸਕਦਾ ਮੁੜ ਕੇ ਉਸ ਏਰੀਆ ਨੂੰ ਕਰ ਸਕਦਾ ਡਿਵੈਲਪ ਸੋ ਉਹ ਕੌਂਸਲ ਵਾਲੇ ਕਹਿੰਦੇ ਅਸੀਂ ਇੱਕ ਟੀਮ ਪਲੇਅਰ ਹੈਗੇ ਆ ਅਸੀਂ ਕੋਪਰੇਟ ਕਰਾਂਗੇ ਤੁਹਾਡੇ ਨਾਲ ਪਰ ਜੇ ਤੁਸੀਂ ਨਹੀਂ ਚਾਹੁੰਦੇ ਇਹ ਕਦਮ ਮੁਕਰਨਾ ਤਾਂ ਗੱਲ ਦੈਟਸ ਅਪ ਟੂ ਯੂ ਸੋ ਆਹ ਜਿਹੜੀ ਗੱਲ ਕਿ ਲੋਕ ਕਹਿੰਦੇ ਜੀ ਸਾਨੂੰ ਕੰਪਲਸਰੀ ਪਰਚੇਸ ਆਰਡਰ ਲਾਉਣਾ ਆ ਕਿਸੇ ਨਹੀਂ ਲੱਗਣਾ ਸਟੇਸ਼ਨ ਪੈ ਜਾਣਾ ਆ ਸਟੇਸ਼ਨ ਡੱਕ ਨਹੀਂ ਹੋਣਾ ਉਹ ਦੇਖੋ ਕਿੱਥੇ ਇੰਨੇ ਬਿਲੀਅਨ ਦੀ ਇਨਵੈਸਟਮੈਂਟ ਹੈਗੀ ਆ $17 ਬਿਲੀਅਨ ਪ੍ਰੋਜੈਕਟ ਉਹ ਸੌਟ ਆਊਟ ਕੀਤਾ ਸਭ ਕੁਝ ਉਹਨੇ ਸਭ ਸੌਟ ਆਊਟ ਕੀਤਾ ਆ ਆਹ ਦੇਖੋ ਸਾਡੇ ਇੱਥੇ ਗੱਡੀਆਂ ਸਟੇਸ਼ਨ ਜਗ੍ਹਾ ਜੇ ਬਣ ਜਾਓ ਸਟੇਸ਼ਨ ਤਾਂ ਸਾਰਾ ਇਲਾਕੇ ਦਾ ਫਾਇਦਾ ਹੋਊਗਾ ਉਹ 'ਚ ਓਕੇ ਕਿਉਂ ਗ੍ਰੇਵਜ਼ਨ ਗੁਰਦੁਆਰਾ ਵੀ ਤੁਸੀਂ ਜਾਓ ਬਹੁਤ ਵਧੀਆ ਪਾਰਕਿੰਗ ਆ ਉੱਥੇ ਬਹੁਤ ਖੁੱਲੀ ਜਗ੍ਹਾ ਆ ਕਈ ਫਲੋਰਸ ਆ ਕਈ ਹਾਲ ਆ ਯਾਨੀ ਉੱਥੇ ਫੈਸਿਲਿਟੀਜ਼ ਬਹੁਤ ਅੱਛਾ ਹੈ ਤਾਂ ਆਈ ਥਿੰਕ ਇਜ਼ ਦ ਲਾਰਜੈਸਟ ਗੁਰਦੁਆਰਾ outside of India. Outside, not it's bigger than Havelock. It's bigger than Havelock Road. Bigger than Havelock. हाँ, bigger than Havelock Road. Okay, ठीक. So that I can मैं तो दावे ना कह सकता कि Gravesend गुरुद्वारा Havelock Road नहीं बड़ा. ठीक है, बिल्कुल. So and it's bigger car park. ठीक. And more halls. That's very good. So and they got football pitches as well. Excellent. And, yeah, so they got a lot of space in Gravesend गुरुद्वारा. अच्छी planning ना किया गया. Very good. So it's done well. And for a small town like Gravesend, it's very good. Yes. I was there on the weekend, so you know it's very impressive. And ਉਹਦੇ ਵਿੱਚ budget ਵੀ ਤਕਰੀਬਨ ਹੋ ਗਿਆ so there is a chance here to build ਪਿਕ ਅਪ ਕਰਨ ਦੀ ਗੱਲ ਕਰਕੇ ਗੁਰਦੁਆਰਿਆਂ ਦੀ ਅਸੀਂ ਗੁਰਦੁਆਰੇ ਪਾਉਂਦੇ ਹੈਗੇ ਆ ਉਸ ਕਮਿਊਨਿਟੀ ਨਾਲ ਕਿੱਦਾਂ ਲਿੰਕ ਕਰਦੇ ਹੈਗੇ ਆ ਉਹ ਵੀ ਸਾਡਾ ਸੋਚਣਾ ਚਾਹੀਦਾ ਹੈ ਕਿ ਅਸੀਂ ਸਾਡੇ ਗੁਰਦੁਆਰੇ ਜਿਹੜੇ ਉਹ ਆਪਣੇ ਸਮਾਜ ਦੇ ਹਿੱਸੇ ਹੈਗੇ ਆ ਗੁਰਦੁਆਰੇ ਮਸਜਿਦਾਂ ਮੰਦਿਰ ਉਹ ਜੇ ਕਮਿਊਨਿਟੀ ਹੈਗੇ ਆ ਉਹ ਕਿੱਦਾਂ ਨਾਲ ਜੋੜਦੇ ਆ ਅਸੀਂ ਉਹਨਾਂ ਨਾਲ ਕਿੱਦਾਂ ਕੀ ਫੈਸਿਲਿਟੀ ਪੈਦਾ ਕਰਦੇ ਹੈਗੇ ਆ ਉਹ ਬੜੀ ਇੰਪੋਰਟੈਂਟ ਗੱਲ ਹੈ ਇਨੀਸ਼ੀਅਲੀ ਜੋ ਗੁਰੂ ਘਰ ਸੀਗੇ ਜੋ ਬਣਾਏ ਗਏ ਉਹ ਤਾਂ ਸੀਗੇ ਐਸ ਲਰਨਿੰਗ ਸੈਂਟਰਸ ਇਨੀਸ਼ੀਅਲੀ ਸੈਂਟਰਸ ਆਫ ਲਰਨਿੰਗ ਜਿੱਥੋਂ ਗਿਆਨ ਮਿਲ ਸਕੇ ਨੌਲੇਜ ਮਿਲ ਸਕੇ ਬਿਲਕੁਲ you know there is a trend now towards that to bring that into again ਕਈ ਗੁਰੂ ਘਰ ਮੈਂ ਦੇਖਿਆ ਨਾ they got learning centers there and facilities ਦਿੱਤੀਆਂ ਗਈਆਂ ਸਿਆਣਿਆਂ ਤੋਂ ਲੈ ਕੇ ਬੱਚਿਆਂ ਤੱਕ facilities ਹੈ so it's encourage people to go there but yeah so the Crossrail project is a very big project it's a big project and ਕਦ ਤੱਕ ਆਣੀ Crossrail 2018 ਤੱਕ 3 ਸਾਲਾਂ ਚ ਹਾਂ ਸ਼ੁਰੂ ਹੋ ਗਏ ਕੰਮ ਇੱਥੇ ਇਹ ਅੰਡਰਗਰਾਉਂਡ ਜਿਹੜੀ ਅੰਡਰਗਰਾਉਂਡ ਜਿਹੜੀ ਸੀਗੀਆਂ ਡ੍ਰਿਲਿੰਗ ਟਨਲਿੰਗ ਉਹ ਖਤਮ ਹੋ ਗਈ ਹੈ ਓਕੇ ਉਹ ਬਣ ਗਏ ਸਾਰੇ ਬਣੇ ਪਏ ਬਣ ਗਏ ਆ ਸੋ ਹੁਣ ਜੇ 2018 ਅਸੀਂ ਸਾਊਥ ਹਾਲੋ ਟ੍ਰੇਨ ਫੜ ਕੇ ਈਲਿੰਗ ਬ੍ਰੌਡਵੇ ਦੇ ਕੈਲੀਫੋਰਨੀਆ ਆ ਸਕਦੇ ਬਿਲਕੁਲ ਈਲਿੰਗ ਬ੍ਰੌਡਵੇ ਜਾਂ ਨਵਾਂ ਸਟੇਸ਼ਨ ਆ ਪਲੈਨਿੰਗ ਉਹਦੀ ਪੋਜੀਸ਼ਨ ਮਿਲ ਗਈ ਹੈਗੀ ਆ ਹੇਜ਼ ਦੀ ਪਾਤੀ ਨਹੀਂ ਪਲੈਨਿੰਗ ਮਿਲ ਜਾਣੀ ਆ ਸੋ ਆਹ ਕੰਮ ਚੱਲ ਰਿਹਾ ਉਹ ਟਾਈਮ ਤੇ ਡਿਲੀਵਰ ਹੋ ਰਿਹਾ ਵਿਦਿਨ ਬਜਟ ਡਿਲੀਵਰ ਹੋ ਰਿਹਾ ਵਾਹ ਸੋਤਾ ਸਾਹਿਬ ਇੱਕ ਚੀਜ਼ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਕੱਲ ਇੰਗਲੈਂਡ ਵਿੱਚ ਕਾਫੀ ਅਸੀਂ ਦੇਖ ਰਹੇ ਥੋੜੀ ਐਂਟੀ ਇਮੀਗ੍ਰੇਸ਼ਨ ਦੀ ਲਹਿਰ ਬਣ ਰਹੀ ਹੈ with the rise of parties such as maybe as UKIP who are now you know surveys say they've got 20% of the vote and the public behind them ਉਹਨਾਂ ਦੇ 2 MP ਵੀ ਆ ਮੇਰਾ ਖਿਆਲ ਬਣੇ ਹੋ ਉਹ ਸਾਡੇ ਇਮੀਗ੍ਰੈਂਟਾਂ ਤੇ ਕੀ ਇਫੈਕਟ ਹੋਊਗਾ ਉਹਦੇ ਵਿੱਚ I mean where is this going to go are we going to see in your view are we going to come out of Europe or are we going to see immigration come to a bit of a grind I mean is there a crackdown on immigration ਥਾਂ ਥਾਂ ਤੇ ਕਿਉਂਕਿ employers ਦੇ fine double ਕਰ ਦਿੱਤੇ ਹੁਣ ਬਰਮਿੰਗਮ ਵਿੱਚ ਸਕੀਮ ਸ਼ੁਰੂ ਕੀਤੀ £3000 for the landlord to get fined ਉਹ ਕਦੇ ਲੰਡਨ ਚ ਆਊਗੀ ਸਕੀਮ how close is that to coming in I mean what's the sort of government stance and what's the nation's stance on immigration I think the Tory government has been caught out by UKIP right they're trying to be more right wing than even UKIP is right I mean that's the game we got to realize that the immigration has played a huge part in this country. Do you know, Harjap, 40% of the doctors and nurses who work in this country are immigrants. 40% of the NHS? Of the NHS. Wow. Do you know that our Asian doctors worked in those parts of London where no one else would dare go? In the valleys of Wales, in the inner cities of East London, in the downtown council estates, where no other doctor would go. Our Asian doctors came and established that. You know that England has been the net benefiter of migration from the Commonwealth countries. Yeah. So I think, but the way that
the parties are playing it out. It's as if, you know, immigrants are criminals. So I think we need to get this in balance, right? So when there's a crisis in the economy, when everyone blames the immigrants. Everyone blames the immigrants, right? So it's blame the outsider, right? Xenophobia, perhaps? It was the Jews once upon a time. Yeah. It is now the Indians, right? And people find it easy to apply. But I think we should not be caught out. We need to respect, right, that immigrants have played an important part. Now, having said that, we need to have immigration of people who don't undermine the work market. I think if immigrants come to the country, they should get a fair price for their labor. They should be part of the labor market. We should get those people who add to the contribution to this country. And they should be not a second-class citizen, first-class citizen, equal citizen in this country. So I want to have immigration which add to the value of this country, whom we can support and we can respect. Otherwise, you develop an under-market, right? Okay? And that's very, very wrong. There's a lot of things. ਹੁਣ ਅਸੀਂ ਜਾਣੇ break up. Sat Sri Akal, welcome to the show. And we're talking to Dr Onkar Sahota about politics. He's a member of the London Assembly. Jo explain kar chukke is like a government of London. And actually, ਅਸੀਂ break 'ਚ ਗੱਲ ਕਰਦੇ ਸੀ that Dr. Saab ਹਜੇ ਜੰਗ ਫਿੱਟਿਆ ਆਪਣੀ ਸਿਹਤ ਦਾ ਖਿਆਲ ਰੱਖਦੇ leads by example. Actually, Harriet Harman, ਜੋ minister ਰਹੀ ਹੈ, she actually called him the George Clooney of Southall. So, Dr. Saab, she was very impressed. Well, thank you. And I think she was very generous, right? It's very nice. नहीं ठीक है नहीं हले तुम एलिस फिर भी हदे हैगी है कोई भी हल्दा मैं जॉर्ज क्लूनी है नहीं तो हैगा है साउथ हाल ਦਾ ਤਾਂ ਸਾਡਾ ਜੋਰਜ ਕਲੂਨੀ ਹੈ ਡਾਕਟਰ ਸਾਹਿਬ ਸਾਨੂੰ ਇਹ ਗੱਲ ਦੱਸੋ ਕਿ ਵਾਈ ਤੁਸੀਂ ਲੰਡਨ ਅਸੈਂਬਲੀ ਦੇ ਵਿੱਚ ਕਿਦਾਂ ਮੈਂਬਰ ਬਣ ਗਏ ਐਜ਼ ਅਪੋਜ਼ ਤੁਸੀਂ ਕਾਉਂਸਲਰ ਕਿਉਂ ਨਹੀਂ ਬਣੇ ਕਿ ਆਮ ਤੌਰ ਤੇ ਸਾਰਿਆਂ ਦੀ ਰੂਟ ਇਹ ਹੁੰਦੀ ਹੈ ਕਿ ਪਹਿਲਾਂ ਤੁਸੀਂ ਪਾਰਟੀ ਮੈਂਬਰ ਬਣੋ ਫਿਰ ਤੁਸੀਂ ਕਾਉਂਸਲਰ ਬਣੋ ਫਿਰ ਤੁਸੀਂ ਗਾਹਾਂ ਅੱਗੇ ਕੁਝ ਬਣੋ ਐਮਪੀ ਜਾਂ ਫਿਰ ਉਸ ਤੋਂ ਬਾਅਦ ਮਿਨਿਸਟਰ ਹਾਊ ਕਮਸ ਯੂ ਬਾਈਪਾਸ ਦੈਟ ਕਾਉਂਸਲਰ ਬਿਟ ਇਹ ਕਿੱਦਾਂ ਤੁਹਾਡੀ ਗੱਲ ਬਣ ਗਈ ਪਹਿਲੇ ਤਾਂ ਗੱਲ ਹੈ ਕਿ ਕੋਈ ਮੌਕਾ ਨਹੀਂ ਮਿਲਿਆ ਕਾਉਂਸਲਰ ਬਣਨ ਦਾ despite ਕੋਈ ਵੈਕੈਂਸੀ ਹੋਵੇ ਕੋਈ ਵੈਕੈਂਸੀ ਨਿਕਲੇ ਜਾਂ ਕੋਈ ਰਿਟਾਇਰ ਹੋਵੇ ਕਾਉਂਸਲਰ ਰਿਟਾਇਰ ਤਾਂ ਸੁੱਖ ਨਾਲ ਸਾਡੇ ਹੱਲ ਹੁੰਦੇ ਹੀ ਨਹੀਂ ਉਹ ਤਾਂ ਕੋਈ ਰੱਬ ਨੂੰ ਪਿਆਰਾ ਹੋ ਜਾਵੇ ਤਾਂ ਉਹ ਵੱਖਰੀ ਗੱਲ ਆ ਬਟ ਕੈਨ ਐਕਸਪੈਕਟ ਐਨੀ ਕਾਉਂਸਲਰ ਉਹ ਫਿਰ ਮੈਨੂੰ ਮੌਕਾ ਨਹੀਂ ਮਿਲਿਆ ਦੂਜੀ ਗੱਲ ਆਈ ਹੈ ਕਿ ਕਿਤੇ ਪਾਰਟੀ ਵੀ ਦੇਖਦੀ ਹੈਗੀ ਕਿ ਇਸ ਬੰਦੇ ਦਾ ਐਕਸਪੀਰੀਅੰਸ ਕੀ ਹੈਗਾ ਆ ਕਿ ਐਜ਼ ਅ ਪ੍ਰੋਫੈਸ਼ਨਲ ਪਰਸਨ ਡਾਕਟਰ ਪ੍ਰੋਫੈਸ਼ਨਲ ਕੁਝ ਸਕਿੱਲਸ ਹੈਗੇ ਕਾਉਂਸਲਰ ਦੇ ਹਾਊ ਟੂ ਡੀਲ ਵਿਦ ਕੇਸ ਵਰਕ ਗੱਲ ਕਿੱਦਾਂ ਕਰਨੀ ਹੈਗੀ ਹੈ ਪ੍ਰੈਜ਼ੈਂਟ ਕਿੱਦਾਂ ਕਰਨਾ ਉਹ ਸਕਿੱਲਸ ਮੇਰੇ ਕੋਲ already ਸੀਗੇ ਤਾਂ ਉਹਨੇ ਮਹਿਸੂਸ ਕੀਤਾ ਚਲੋ ਕਿ we can use different fields ਹੈਗੇ ਆ ਔਰ ਉੱਥੇ ਵੀ ਕਾਮਯਾਬ ਹੋ ਜਾਊਗਾ ਤਾਂ ਕਿ ਮੈਂ ਗਿਆ ਵੀ ਹੈ ਅਸੈਂਬਲੀ 'ਚ I was on a learning curve ਦੇ ਪਰ ਆਹ ਕਿ ਉਹਨੇ ਪਾਰਟੀ ਮਹਿਸੂਸ ਕੀਤਾ ਕਿ ਸਿੱਧਾ ਇਹਨੂੰ ਟਿਕਟ ਦੇ ਦਿੰਦੇ ਹੈਗੇ ਆ ਲੰਡਨ ਅਸੈਂਬਲੀ ਦਾ ਤਾਂ ਕਰ ਸਕਦਾ ਹੋਰ ਮੇਰੇ ਜਿਹੜੇ ਕੋਲੀਗ ਸੀਗੇ ਉਹਨੇ ਵੀ ਸਪੋਰਟ ਕੀਤੀ ਕਿ we have confidence in him ਕਿ he can make it so ਜਦੋਂ ਤੁਸੀਂ ਪਹਿਲੀ ਵਾਰੀ ਅਸੈਂਬਲੀ 'ਚ ਗਏ because you hadn't been a councillor ਤਾਂ ਤੁਸੀਂ ਕਦੇ ਕਾਉਂਸਲ ਦੇ ਰੂਮ 'ਚ ਬਹੁਤ ਘੱਟ ਕੇ you know ਉੱਦਾਂ ਸ਼ਾਇਦ ਐਜ਼ ਅ ਵਿਊਅਰ ਗਏ ਹੋਗੇ ਬਟ ਤੁਸੀਂ ਬੈਠੇ ਤਾਂ ਨਹੀਂ ਪਾਰਟਿਸਿਪੇਸ਼ਨ ਤਾਂ ਨਹੀਂ ਕੀਤੀ ਸੋ ਤੁਸੀਂ ਪਹਿਲੀ ਵਾਰੀ ਲੰਡਨ ਅਸੈਂਬਲੀ 'ਚ ਗਏ ਤੁਹਾਡੇ ਕੀ ਮਨ 'ਚ ਆ ਰਿਹਾ ਸੀ were you a bit nervous I mean was it daunting ਜਾਂ ਤੁਹਾਨੂੰ ਬੋਲਣਾ ਪਿਆ ਪਹਿਲੀ ਵਾਰੀ ਜਾਂ ਤੁਸੀਂ ਚੁੱਪ ਹੀ ਰਹਿੰਦੇ ਆ ਬਸ 2-3 ਹਫ਼ਤੇ ਦੇਖਦੇ ਹੁੰਦਾ ਇੱਥੇ ਕੀ ਆ ਫਿਰ ਬੋਲਦੇ ਆ of course ਪਹਿਲਾਂ ਤਾਂ ਤੁਹਾਨੂੰ ਸਾਰੇ ਤੁਹਾਨੂੰ ਦੱਸਿਆ ਜਾਂਦਾ ਪ੍ਰੋਸੀਜਰ ਕੀ ਹੈਗੇ ਆ ਤੁਹਾਡੇ ਨਾਲ ਮੇਰਾ are you trained ਟ੍ਰੇਨਰ ਉੱਥੇ ਤੱਕ ਐਸ ਯੂ ਅਪਾਇੰਟਡ ਤੁਹਾਨੂੰ ਜਿਹੜੇ ਆਫਿਸਰਸ ਹੈਗੇ ਤੁਹਾਨੂੰ ਦੱਸਦੇ ਕੀ ਪ੍ਰੋਸੀਜਰ ਪ੍ਰੋਟੋਕੋਲ ਹੈਗੇ ਆ ਮੇਰਾ ਆਪਣਾ ਪੀਏ ਹੈਗਾ ਆ ਉਹਦੀ ਵੀ ਜੌਬ ਸੀਗੀ ਹੋਰ ਸੀਨੀਅਰ ਕਾਲਿਗਸ ਵੀ ਹੈਗੇ ਆ ਟੇਕ ਯੂ ਇਨਟੂ ਦ ਫੋਰਡ ਤਾਂ ਫਿਰ ਉਹਨੇ ਕਿਹਾ ਕਿ ਦੇਖ that's not throwing you in the deep end no they don't they help you out ਫਿਰ ਆ ਹੈ ਕਿ ਜਿਹੜੀ ਤੁਹਾਨੂੰ ਆਪਣੀ ਇਨਹਿਬਿਸ਼ਨਸ ਹੈਗੀਆਂ ਉਹ ਸਿੱਧੀ ਤੁਹਾਨੂੰ ਉਹ ਕਹਿੰਦੇ ਡੀਵੈਂਟ ਜਾਓ ਸਿੱਧੇ ਕਿ ਪਹਿਲੀ ਮੀਟਿੰਗ ਤੇ ਓਂਕਾਰ ਯੂ ਸ਼ੁਡ ਸਪੀਕ ਕਿ ਅਸੀਂ ਜਦ ਖੁੱਲ੍ਹ ਕੇ ਬੋਲੋ ਔਰ ਉਹਨੇ ਪਹਿਲਾਂ ਹਾਲਾਤ ਪੈਦਾ ਕੀਤੇ ਕਿ ਮੈਂ ਬੋਲ ਸਕਾਂ ਹੈ ਉਹ ਫਿਰ ਜੇ ਇਸ਼ੂ NHS ਦਾ ਸੀਗਾ ਤੁਸੀਂ ਉਹ ਮੈਂ ਜਾਣਦਾ ਸੀਗਾ ਤਾਂ ਉਹ ਤੇ ਮੈਨੂੰ ਕਾਫੀ ਉਹਨੇ ਦਿੱਤਾ ਮੌਕਾ ਬੋਲ ਫਿਰ ਉਹਨੇ ਜੇ ਚੇਅਰਮੈਨ ਹੈਲਥ ਕਮੇਟੀ ਨੂੰ ਬਣਾਤਾ ਤਾਂ ਉਹ ਮੇਰੇ ਕੋਲ ਜੇ ਤੁਹਾਡੇ ਕੋਲੀਗਸ ਹੈਗੇ ਆ ਕੋਈ ਬੰਦਾ ਵੀ ਦੇਖੋ ਭਾਵੇਂ ਪੋਲੀਟੀਕਲੀ ਅਸੀਂ ਇੱਕ ਦੂਜੇ ਨਹੀਂ ਅਸੀਂ ਡਿਸਐਗਰੀ ਕਰਦੇ ਹੈਗੇ ਆ ਪਾਰਟ ਪਰ ਕਿਤੇ ਅੰਡਰ ਬਿਹਾਈਂਡ ਦ ਸੀਨਸ ਕਿਤੇ ਇਨਸਾਨੀਅਤ ਆਉਂਦੀ ਆ ਉਹ ਮਿਲਦੀ ਜੁਲਦੀ ਆ ਸਰ ਉਹ ਮਿਲਦੀ ਜੁਲਦੀ ਹੈਗੇ ਆ ਸੋ ਇੰਡੀਆ 'ਚ ਹੁੰਦਾ ਕਿ ਆਪਸ ਵਿੱਚ ਪਬਲਿਕ ਸਾਹਮਣੇ ਬਹਿਸ ਕਰੀ ਜਾਂਦੇ ਆ ਉੱਦਾਂ ਕੋਲ ਮੈਂ ਆਪਸ ਵਿੱਚ ਪਿੱਛੇ ਮਤਲਬ ਕਿ you still talk to each other it's not like okay someone's a Tory I'll never talk to him or a Liberal I'll never talk exactly you're still civil to each other we're civil to each other and we meet each other and borders ਵੀ ਰੈਗੂਲਰਲੀ ਮਿਲਦਾ ਆ ਉਹ ਬੜੀ ਦੇਖੋ ਮੈਂ ਕਿ ਮਹਿਸੂਸ ਕਰਦਾ ਕਿ ਬੋਰਡ ਬਿਨਾਂ ਗੱਲ
ਗੱਲ ਕਰਦਾ ਉਹਦੀ ਗੱਲ ਕਰਨ ਦਾ ਢੰਗ ਡਿਫਰੈਂਟ ਹੈਗਾ ਆ ਉਹ ਮਹਿਸੂਸ ਕਰਦਾ ਕਿ ਆਹ ਪ੍ਰੋਫੈਸ਼ਨਲ ਬੰਦਾ ਆ ਆਪਣੇ ਹੈਲਥ ਗਰਾਊਂਡ ਦਾ ਹੈਗਾ ਆ ਇਹ ਨਾਲ ਗੱਲ ਕਰਨਾ ਹੋਊਗਾ ਇੰਟੈਲੀਜੈਂਸ ਨਾਲ ਗੱਲ ਕਰੀਏ ਉਹ ਰੱਖਦਾ ਹੈਗਾ ਆ ਵਿਚ ਇਜ਼ ਗੁੱਡ ਫਰਮ ਮੇਰੇ ਲਿਹਾਜ਼ ਨਾਲ ਵੀ ਠੀਕ ਹੈਗਾ ਆ ਉਹ ਦੂਜੀ ਗੱਲ ਹੈ ਕਿ ਦੇਖੋ ਕਿ ਮੈਂ ਬੋਲਦਾ ਹੈਗਾ ਆ ਮੈਂ ਕੋਈ ਬਿਕਾਜ਼ ਮੇਰੀ ਟ੍ਰੇਨਿੰਗ ਹੈਗੀ ਐਜ਼ ਅ ਡਾਕਟਰ ਤੁਸੀਂ ਸੋਚਦੇ ਕਿ ਸਬੂਤ ਕੀ ਆ ਐਵੀਡੈਂਸ ਕੀ ਆ ਉਹਨੂੰ ਬੈਲੈਂਸ ਕਰਦੇ ਆ ਆਪਣੀ ਇੱਕ ਬੈਲੈਂਸ ਵੀ ਦਿੰਦੇ ਆ ਜੇ ਤੁਸੀਂ ਸਿੱਧੇ ਆਪਣੇ ਪੋਲੀਟੀਕਲ ਸਰਕਲ ਉਹਦੇ ਤੁਸੀਂ ਕਈ ਵਾਰ ਸ਼ਾਰਪ ਵੀ ਹੋ ਜਾਂਦੇ ਹੈਗੇ ਆ ਉਸ ਹਰ ਬੰਦੇ ਦਾ ਰੋਲ ਹੈਗਾ ਟੀਮ ਦੇ ਵਿੱਚ ਤੇ ਤੁਸੀਂ ਮੈਂ ਆਈ ਥਿੰਕ ਪਲੇ ਅ ਗੁੱਡ ਰੋਲ ਇਨ ਮਾਈ ਟੀਮ ਓਕੇ ਜਿਹੜੇ ਤੁਹਾਡੇ ਲੰਡਨ ਅਸੈਂਬਲੀ ਦੇ ਮੈਂਬਰ ਆ ਜੀ ਉਹਨਾਂ ਚ ਕੁਝ ਯੰਗਸਟਰ ਵੀ ਹੈਗੇ ਯੰਗ ਵੀ ਹੈਗੇ ਜਾਂ ਤਕਰੀਬਨ ਆਲੇ ਮਿਡਲ ਏਜ ਜਾਂ ਐਲਡਰਲੀ ਔਰ ਵਾਟ ਯੰਗ ਵੀ ਹੈਗੇ ਆ ਸਾਡਾ ਯੰਗ ਹੈਗਾ ਆ ਉਹ ਮੇਰੇ ਕੋਲ ਹੋਊਗਾ 27-28 ਸਾਲ ਦਾ ਯੂ ਗੋਟ 27-28 ਮੈਂਬਰ ਆਫ ਲੰਡਨ ਅਸੈਂਬਲੀ ਹਾਂ ਗੋਰਾ ਉਹ ਆ ਗਿਆ ਸੀ ਟਿਕਟ ਤੇ ਉਹਨੂੰ ਕਹਿੰਦੇ ਲੰਡਨ ਵਾਈਡ ਜਿਹੜਾ ਹਲਕੇ ਜਿਹੀ ਜਿੱਤਿਆ ਸੀਗਾ ਉਹ ਲੰਡਨ ਵਾਈਡ ਚ ਆ ਗਿਆ ਸੀਗਾ ਉੱਥੇ ਸਾਡੇ 4 ਕੁਦਰਤੀ ਸਾਡੇ 4 ਆ ਗਏ ਸੀਗੇ ਐਸ ਮੈਂਬਰ ਤੇ ਉਹ ਸਾਡੀ ਲਿਬਰਲ ਡੈਮੋਕ੍ਰੇਟ 0.05% ਮਾਰਜਿਨ ਜ਼ਿਆਦਾ ਸੀਗੀ ਤੇ ਉਹਦੇ ਉੱਥੇ ਆ ਗਿਆ ਸੀ ਪਰ ਸਾਰਿਆਂ ਯੰਗ ਉਹ ਹੈਗਾ ਆ ਉਹ ਫਿਰ ਪੋਲੀਟੀਕਲ ਬੈਕਗ੍ਰਾਉਂਡ ਚ ਹੈਗਾ ਪੋਲੀਟੀਕਲ ਪਾਰਟੀ ਚ ਹੈਗਾ ਆ ਸਪੋਰਟ ਹੈਗੀ ਉਹਨੂੰ ਸਪੋਰਟ ਸੀਗੀ ਤੇ ਉਹ ਆਪਾਂ ਨੂੰ ਕਾਫੀ ਵੈਲ ਕਨੈਕਟਡ ਸੀ ਪਾਰਟੀ ਦੇ ਵਿੱਚ ਤਾਂ ਹੀ ਇਜ਼ ਯੰਗੈਸਟ ਜਿਹੜੇ ਯੰਗਸਟਰ ਆ ਪੋਲਿਟਿਕਸ ਵਿੱਚ ਆਉਣਾ ਚਾਹੁੰਦੇ ਆ ਵਾਟਸ ਐਡਵਾਈਸ ਵੁੱਡ ਯੂ ਗਿਵ them ਪਹਿਲੇ ਤਾਂ ਮੈਂ ਮਹਿਸੂਸ ਕਰਦਾ ਕਿ ਤੁਸੀਂ ਜ਼ਰੂਰ ਪੋਲਿਟਿਕਸ ਆਓ ਆਪਣੀ ਦੇਖੋ ਤੁਹਾਡੀ ਕਿਹੜੀ ਪੋਲੀਟੀਕਲ ਪਾਰਟੀ ਤੁਹਾਨੂੰ ਸੂਟ ਕਰਦੀ ਇਹ ਤਾਂ ਸੂਟ ਕਰਦੀ ਤੁਹਾਡੀ ਸੋਚ ਨਾਲ ਜਿਹਦਾ ਤੁਹਾਡੀ ਪੈਸ਼ਨ ਰੀਡ ਦ ਮੈਨੀਫੈਸਟੋਜ਼ ਰੀਡ ਦ ਪਾਲਿਸੀਜ਼ ਐਗਜ਼ੈਕਟਲੀ ਤੁਹਾਡੀ ਕੀ ਵਿਊ ਹੈਗੀਆਂ ਡਿਸਕਸ਼ਨਸ ਦੇ ਪਾਰਟ ਪਲੇ ਕਰੋ ਅਲਾਈਨ ਯੋਰਸੈਲਫ ਵਿਦ ਅਲਾਈਨ ਯੋਰਸੈਲਫ ਫਿਰ ਤੁਸੀਂ ਉਸ ਪਾਰਟੀ ਨੂੰ ਜੁਆਇਨ ਕਰੋ ਓਕੇ ਤੇ ਦੇਖੋ become a member you can do that online anyway you can online start going to the meetings take part in the discussion if you feel like doing that then go on to campaigning with the weekends leafleting ਹਰ ਬੰਦੇ ਨੂੰ ਕਰਨੀ ਪੈਂਦੀ ਆ ਦਿਸ ਨੋ ਰੋਡ ਮੈਂ ਵੀ ਲੀਫਲਿੰਗ ਕਰਦਾ ਕੀਤੀ ਵੀ ਹੈਗੀ ਆ ਹੁਣ ਵੀ ਕਰਦਾ ਆ ਸੋ ਯੂ ਹੈਵ ਟੂ ਡੂ ਦੋਸ ਥਿੰਗਸ ਫਿਰ ਤੁਸੀਂ ਮਹਿਸੂਸ ਕਰਦੇ ਕਿ ਲੋਕ ਆਈਵ ਲਰਨਡ ਆਈ ਇੰਜੋਏ ਦਿਸ I want to become elector councillor or elector politician फिर वो आप नाम पे put करो you may not win the first time around but it's experience but don't give up and take into it दूसरी बात है कि you could take part in the national debates think tanks party conferences Fabian Society there are other think tanks right go to meetings you can write articles you could write to the local press letters to the local press about the issue that you're concerned about so show your activities so be interested right and take an interest in your society we all take interest in our family we all take interest in our careers but take an interest in society we become better if we all contribute if we want change I suppose you have to stand up and be counted so stand back then not really in the words of Mahatma Gandhi if you want to change the world be the change yourself right make a change you want to see that's right so make a change in your own life and start to influence other people no one else is going to make the change for you are the agent of change we are all agents of change how has it changed your life I mean are you still practice ਕਰਦੇ ਆ as a doctor ਮੈਂ ਕਰਦਾ ਪ੍ਰੈਕਟਿਸ ਤਕਰੀਬਨ 1.5 ਦਿਨ ਹਫਤੇ ਦਾ right okay ਪਹਿਲੀ ਗੱਲ ਹੈ ਕਿ ਇੱਕ ਤਾਂ ਮੈਨੂੰ ਪਬਲਿਕ ਨਾਲ ਕੰਟੈਕਟ ਰੱਖਦੇ ਹੈਗੇ ਜੇ ਮੇਰੇ ਪੇਸ਼ੈਂਟਸ ਹੈਗੇ ਆ ਉਹ ਆਪਨੂੰ ਦੱਸਦੇ ਕਿ ਲਿਆਹੀ ਨਹੀਂ ਬਿਮਾਰੀ ਬਾਰੇ ਦੱਸਦੇ ਕਿ ਉਹਦੇ ਘਰਾਂ ਦੇ ਹਾਲਾਤ ਕੀ ਹੈਗੇ ਆ ਉਹਦੇ ਹਾਊਸਿੰਗ ਪ੍ਰੋਬਲਮ ਕੀ ਹੈਗੀਆਂ ਉਹਦੇ ਅਨਪਲੋਇਮੈਂਟ ਪ੍ਰੋਬਲਮ ਕੀ ਹੈ keeps in contact with the public keep in contact ਉਹ ਮੇਰੇ ਬੇ ਪੈਰ ਹੈਗੇ ਆ ਫਿਰ ਧਰਤੀ ਤੇ ਰਹਿੰਦੇ ਰਾਦਰ ਦੈਨ ਕਿ ਮੈਂ ਜਦੋਂ ਅਸੈਂਬਲੀ 'ਚ ਘੁੰਮਦਾ ਹੈਗਾ ਆ ਸੋ ਦੈਟਸ ਵਨ ਥਿੰਗ ਆਈ ਇੰਜੋਏ ਦੂਜੀ ਗੱਲ ਹੈਗੀ ਆ ਕਿ ਦੇਖੋ ਮੈਂ ਜੇ ਅਸੈਂਬਲੀ ਦੇ ਮੈਂਬਰ ਹੈਗਾ ਆ ਤੇ ਲੋਕਾਂ ਦੀ ਵੋਟਾਂ ਦੇ ਹੈਗੇ ਆ ਲੋਕ ਜਿਹੜੇ ਹੈਗੇ ਉਹਦੀ ਮਿਹਰਬਾਨੀ ਨਾਲ ਉਹ ਮੈਂ ਹੋ ਸਕਦਾ ਮੈਨੂੰ ਕਿਤੇ ਕੱਲ ਲਾ ਵੀ ਦੇਣ ਐਜ਼ ਅ ਪੋਲੀਟੀਸ਼ੀਅਨ ਮੈਂ ਆਈ ਹੈਵ ਟੂ ਐਕਸੈਪਟ ਦੈਟ ਕਿ ਐਤਕੀ ਮੈਂ ਜਿੱਤ ਕੇ ਇਲੈਕਸ਼ਨ ਨੈਕਸਟ ਟਾਈਮ ਮੈਂ ਹੋ ਸਕਦਾ ਨਾ ਜਿੱਤਾਂ ਹਾਰ ਜਿੱਤਾਂ ਹੁੰਦੀਆਂ ਰਹਿੰਦੀਆਂ ਬਣੇ ਹੈਗੇ ਲੋਕਾਂ ਦੀ ਜਿਹੜੀ ਲੋਕਾਂ ਦੀ ਭਾਵਨਾ ਹੈਗੀ ਲੋਕਾਂ ਦੀ ਜਿਹੜੀ ਫੀਲਿੰਗਸ ਹੈਗੀਆਂ ਆ ਉਹ ਮੈਂ ਕੋਸ਼ਿਸ਼ ਕਰਦਾ ਬੈਸਟ ਜੌਬ ਕਰਨ ਉਹਨੂੰ ਹੋ ਸਕਦਾ ਮੈਨੂੰ ਨਾ ਕਰਨ ਤਾਂ ਫਿਰ ਮੈਨੂੰ ਜੇ ਆਪਣੀ ਲਾਇਸੈਂਸ ਹੈਗਾ ਆ ਡਾਕਟਰੀ ਦਾ ਉਹ ਤਾਂ ਹੈਗਾ ਉਹ ਵੀ ਮੈਂ ਰੱਖ ਚਾਹੁੰਦਾ ਠੀਕ ਹੈ ਤਾਂ ਲਾ ਹੀ ਸਕਦੇ ਆ ਉਹ ਵੀ ਮੈਂ ਸਿਕਿਉਰ ਰੱਖਾਂ ਤੇ ਦੂਜੀ ਗੱਲ ਹੈ ਕਿ ਆਹ I'm too young to be retired ਮੈਨੂੰ I have to do something so I keep in touch with the people also ਉਹਦਾ ਬੜਾ ਮੈਨੂੰ ਹੈਗਾ ਆ ਫਾਇਦਾ ਕਿ ਲੋਕ ਅਪਰੀਸ਼ੀਏਟ ਕਰਦੇ ਹੈਗੇ ਫਿਰ ਦੂਜੀ ਗੱਲ ਕਿ ਮੈਂ ਹੈਲਥ ਇਸ਼ੂਜ਼ ਕੇ ਬੋਲਦਾ ਹਾਂ ਅਸੈਂਬਲੀ ਵਿੱਚ ਉਹ ਪਤਾ ਨਹੀਂ ਕਿ ਆ ਬੰਦਾ ਆਖਿਰ ਬੋਲਦਾ ਹੀ ਨਹੀਂ ਆਹ ਮਹਿਸੂਸ ਵੀ ਕਰਦਾ ਆ ਉਹ ਜੀਵਨ ਜੀ ਰਿਹਾ ਇਹਨੂੰ ਪਤਾ ਕਿ ਪੇਸ਼ੈਂਟ ਦਾ ਕੀ ਹਾਲ ਵਾ ਇਹਨੂੰ ਪਤਾ ਕਿ ਡਾਕਟਰ ਦਾ ਕੀ ਹਾਲ ਆ ਪਤਾ ਹੈਲਥ ਸਰਵਿਸ ਦਾ ਕੀ ਹਾਲ ਹੈਗਾ ਆ ਉਹਦੇ ਵਿੱਚ ਰਿਹਾ ਤਾਂ ਉਹਨੂੰ ਕ੍ਰੈਡੀਬਿਲਿਟੀ ਦਿੰਦੀ ਹੈਗੀ ਆ What are the next big problems that London's facing? I mean, London ਵਿੱਚ ਇਸ ਵੇਲੇ ਕਿਹੜੀ ਚੀਜ਼ ਦਾ ਕ੍ਰਾਈਸਿਸ ਹੈ ਜਾਂ will face in the next 5-6 years? The biggest crisis London is facing is housing. Right. ਸਾਡੀ ਕਿ ਘਰ ਜ਼ਿਆਦਾ ਹੈ ਨਹੀਂ ਘਰ ਹੈ ਨਹੀਂ ਉਹ ਇਹ ਅਫੋਰਡੇਬਲ ਘਰ ਹੈ ਨਹੀਂ ਰਾਈਟ
ਇੱਕ ਤਾਂ ਘਰ ਹੈਗੇ ਹੁਣ ਜੇ ਇੱਕ ਬੈਡਰੂਮ ਫਲੈਟ ਮਿਲਦਾ ਹਾਫ ਬਿਲਨ ਦਾ ਜੇ 6 ਲੱਖ ਦਾ ਹੀ ਹੈ ਤਾਂ ਉਹ ਕੌਣ ਲਊਗਾ? ਉਹ ਬਥੇਰੇ ਹੈਗੇ ਆ, ਅਰਬ ਲਏਗਾ, ਅਰਬ ਲੈਂਦੇ। ਸਾਨੂੰ ਚਾਹੀਦੇ ਘਰ ਜਿਹੜੇ ਸਾਡੇ ਜਿੱਥੇ ਬੱਚੇ ਜਿਹੜੇ ਆ ਇੱਥੇ ਦੀ ਜੋ ਰੋਜ਼ੀ ਕਮਾਈ ਹੈਗੇ ਆ ਉਹਦੇ ਹਿਸਾਬ ਨਾਲ ਕਰ ਲੈ ਸਕਣ। ਇਹ ਬੜੀ ਹੈਗੀ ਆ ਨੀਡ ਹੈਗੀ ਆ, ਹਾਊਸਿੰਗ ਲੋੜ ਹੈਗੀ ਆ, ਅਫੋਰਡੇਬਲ ਹਾਊਸਿੰਗ ਦੀ। ਔਰ ਦੇਖੋ ਦੂਜੀ ਗੱਲ ਫਿਰ ਦੂਜੀ ਹੈਗੀ ਜਗ੍ਹਾ ਹੋਊਗੀ ਤਾਂ ਹੀ ਘਰ ਬਣਾਉਂਗੇ, ਜੇ ਹੁਣ ਜਗ੍ਹਾ ਹੀ ਨਹੀਂ ਹੈਗੀ ਜਾਂ ਫਿਰ ਜਿਹੜੀ ਗ੍ਰੀਨ ਬੈਲਟ ਲੈਂਡ ਆ ਉਹਨੂੰ ਕਰ ਰਹੇ ਕੁਛ, ਕੀ ਕਰ ਰਹੇ ਆ? ਗ੍ਰੀਨ ਬੈਲਟ ਆਹ ਜੀ ਸਾਨੂੰ ਬਰਾਊਨ ਲੈਂਡ ਹੀ ਬੜਾ ਪਿਆ। ਰਾਈਟ, ਹਲੇ ਪਿਆ ਲੰਡਨ ਬਰਾਊਨ ਲੈਂਡ ਇੰਨਾ ਹੀ ਪਿਆ। ਦਿੱਲੀ ਵਾਲਾ ਕੰਮ ਨਹੀਂ ਹੋਇਆ, ਦਿੱਲੀ ਵਾਲਾ ਕੰਮ ਨਹੀਂ ਹੋਇਆ। ਹਲੇ ਹੈਗੀ ਬਰਾਊਨ ਲੈਂਡ ਸਾਡੇ ਕੋਲ ਇੰਨਾ ਪਿਆ, ਜ਼ਮੀਨ ਪਈ ਆ। ਆਹ ਜੀ ਤੁਹਾਨੂੰ ਦੱਸਿਆ ਕਿ 3.5 ਇੱਥੇ ਪਿਆ। ਅਜੇ ਗੈਸਬੰਕ ਸਾਈਡ ਆ 7 ਏਕੜ ਸਾਈਡ ਪਹਿਲੇ ਸੀਗੀ। ਹੋਰ ਸਾਈਡ ਹੈਗੀ ਸਾਊਥ ਹਾਲ ਦੇ ਵਿੱਚ ਜਿੱਥੇ ਜੇ ਖਾਲੀ ਪਈਆਂ, ਹੁਣ ਸਾਰੇ ਲੰਡਨ ਹੀ ਪਈਆਂ। ਹਸਪਤਾਲ ਪਏ ਜਿਹੜੇ ਖਾਲੀ 10 ਹੋ ਗਏ ਪਏ, ਉਹਨੂੰ ਉੱਥੇ ਨਹੀਂ ਪੈ ਰਹੇ। ਜਿਹੜੀ ਆਪਣੀ ਟਰਾਂਸਪੋਰਟ ਲਾਈਨਾਂ ਹੈਗੀਆਂ ਆ, ਦ ਬਿਗੇਸਟ ਲੈਂਡ ਓਨਰ ਲੰਡਨ ਅਸੈਂਬਲੀ ਹੈਗੀ ਆ, ਦ ਮੇਅਰ ਆਫ ਲੰਡਨ ਇਜ਼ ਦ ਬਿਗੇਸਟ ਲੈਂਡ ਓਨਰ ਲੰਡਨ ਦੇ ਵਿੱਚ, ਉਹਦੇ ਵੀ ਨਾ ਤੈਅ ਪਿਆ। ਸੋ ਅਸੀਂ ਪਾ ਸਕਦੇ ਹੈਗੇ ਆ। ਗੱਲ ਹੈਗੀ ਅਫੋਰਡੇਬਿਲਿਟੀ ਦੀ, ਕਿ ਉਸ ਘਰ ਨੂੰ ਲੈਂਡ ਲੀਜ਼ ਕੀਤਾ ਜਾਵੇ, ਘਰ ਪਾਈ ਜਾਣ। ਇੱਕ ਤਾਂ ਸਾਨੂੰ ਬੜੀ ਪ੍ਰੋਬਲਮ ਹੈਗੀ। ਫਿਰ ਉਹ ਸਰਵਿਸ ਨੂੰ ਪ੍ਰੋਵਾਈਡ ਕਰਨਾ, ਉਹ ਸਕੂਲ, ਹੈਲਥ ਸਰਵਿਸਿਜ਼, ਟਰਾਂਸਪੋਰਟ ਲਿੰਕਸ। ਦੇਖੋ ਦੱਸਦੇ ਕਿ ਅਸੀਂ ਕ੍ਰੋਸਵੇ ਪਾ ਰਹੇ ਹੈਗੇ ਆ। ਇੱਕ ਹੁਣ ਨਵੀਂ ਲਾਈਨ ਸ਼ੁਰੂ ਹੋਣੀ ਹੈਗੀ ਆ ਆਪਣੇ ਨਾਰਥ ਟੂ ਸਾਊਥ, ਦੂਏ ਤੋਂ ਸ਼ੁਰੂ ਕਰਕੇ ਵਿੰਬਲਡਨ ਤੋਂ ਬਾਹਰ ਜਾ ਕੇ ਤੋਂ ਸਿੱਧੀ ਜਾਣ ਨੂੰ ਸ਼ੈਨਲੀ ਵੱਲ ਨੂੰ, ਉਹ ਵੀ ਪੈਰ ਲਾਈਨ ਅਸੀਂ ਪਾਰ ਸ਼ੁਰੂ ਕਰ ਰਹੇ ਹੈਗੇ ਆ। ਕਮਿਊਨਿਟੀ ਬਣਾਉਣ ਨੂੰ ਪਾਰਕ ਰੋਡ ਦੇ ਆਲੇ ਦੁਆਲੇ 870 ਏਕੜ ਥੈਂ ਲਿਆ ਲੰਡਨ ਅਸੈਂਬਲੀ ਨੇ, ਪਾਰਕ ਰੋਡ ਉਹਨੂੰ ਸਪੈਸ਼ਲ ਡੈਜ਼ਿਗਨੇਟ ਕੀਤਾ ਹੈਗਾ ਕਿ ਇਹ ਬੜਾ ਜਿਹੜਾ ਲਿੰਕ ਹੈਗਾ HS2 ਦਾ ਕ੍ਰੋਸਵੇ ਦਾ, ਉੱਥੇ ਜਾ ਕੇ ਬਣਨਾ ਹੈਗਾ ਆ। ਇੱਥੇ ਓਲਡ ਕਾਮਨ ਕਹਿੰਦੇ ਹੈਗੇ ਆ, ਉੱਥੇ ਹੱਬ ਬਣਨਾ ਹੈ ਟਰਾਂਸਪੋਰਟ ਦਾ, ਉਹਦੀ ਡਿਵੈਲਪਮੈਂਟ ਹੋਣੀ। ਸੋ ਘਰਾਂ ਦੀ ਬੜੀ ਸਾਨੂੰ ਲੋੜ ਹੈਗੀ ਆ, ਉਹ ਇੰਫਰਾਸਟਰਕਚਰ ਡਿਵੈਲਪ। ਨੰਬਰ ਤੋਂ ਜੌਬਸ ਹੈਗੀਆਂ ਸਾਡੇ ਬੱਚਿਆਂ ਲਈ, ਜੌਬਸ ਚਾਹੀਦੀਆਂ, ਕੋਈ ਇੰਪਲੋਇਮੈਂਟ ਹੋਵੇ, ਉਹਨਾਂ ਦੀ ਜਿਹੜੀ ਫੈਸਿਲਿਟੀਜ਼ ਹੈਗੀਆਂ ਹੋਵੇ, ਫਿਰ ਅਸੀਂ ਇਨਵੈਸਟਮੈਂਟ ਕਰੀਏ ਇੰਫਰਾਸਟਰਕਚਰ। ਸੋ ਆਹ ਲੋੜਾਂ ਹੈਗੀਆਂ ਘਰ ਔਰ ਜੌਬਸ। ਐਂਡ ਘਰਾਂ ਦਾ ਤੁਸੀਂ ਦੱਸ ਦਿੱਤਾ ਕਿ ਗਵਰਨਮੈਂਟ ਕੋਲ ਬਥੇਰੀ ਲੈਂਡ ਪਈ ਆ, ਤਾਂ ਫਿਰ ਉਹਦੇ ਤੇ ਘਰ ਬਣਾਏ ਜਾ ਸਕਦੇ ਨੇ। ਜੌਬਾਂ ਬਾਰੇ ਕੀ ਕੁਛ ਕਰ ਰਹੀ ਹੈ ਫਿਰ ਤੁਸੀਂ? What's the government doing about getting youngsters into work or getting graduates into work? Because ਉਹੀ one argument ਉਹੀ ਆ ਕਿ ਜੀ ਉਹ ਬਾਹਰੋਂ ਯੂਰਪ ਚੋਂ ਆਈ ਜਾਂਦੇ ਬੰਦੇ ਸਾਡੇ ਜੌਬਾਂ ਲਈ ਜਾਂਦੇ। So I mean that's the argument, but I'm not sure how true that is. ਪਰ ਜੌਬ ਦੋ ਤਰ੍ਹਾਂ ਦੀ ਹੈਗੀ ਹਰਜਾਬ। ਇੱਕ ਤਾਂ ਹੈਗੀ ਜਿੱਥੇ ਡਿਗਰੀ ਕਰਨੀ ਪੈਂਦੀ ਯੂਨੀਵਰਸਿਟੀ ਜਾਂਦੀ, ਇਹ ਜ਼ਰੂਰੀ ਨਹੀਂ ਕਿ ਹਰ ਬੰਦੇ ਨੂੰ ਕਾਮਯਾਬ ਹੋਣ ਨੂੰ ਡਿਗਰੀ ਕਰਨੀ ਪੈਣੀ। ਡਾਕਟਰੀ, ਡੈਂਟਿਸਟਰੀ, ਅਕਾਊਂਟੈਂਸੀ, ਆਹ ਡਿਗਰੀ ਜੌਬ। ਸਾਊਥ ਹਾਲ ਵਿੱਚ ਇੰਨੇ ਬਜ਼ੁਰਗ ਕਾਮਯਾਬ ਹੋ ਗਏ, ਡਿਗਰੀਆਂ ਲੈ ਕੇ ਥੋੜੀ ਆਏ। ਬਿਲਕੁਲ, ਪਰ ਸਾਨੂੰ ਆਹ ਵੀ ਲੋੜ ਹੈਗੀ ਆ, ਸਾਡੇ ਪਲੰਬਰ, ਪਲਾਸਟਰਰਸ, ਟਾਇਲਰਸ, ਸਕਿਲਡ ਵਰਕਰਸ ਕਿਲੇ ਸਾਨੂੰ ਸ਼ਾਰਟੇਜ ਆਈ ਹੈਗੀ ਆ। ਸਾਰੀ ਯੂਨੀਵਰਸਿਟੀ ਡਿਗਰੀ ਯਾਰ ਆਪੇ ਕਰ। ਹੁਣ ਇੰਡੀਆ ਵਿੱਚ ਆਹ ਹਾਲਾਤ ਹੈਗੇ ਆ ਕਿ ਮੁੰਡੇ ਨੇ MA ਕੀਤੀ ਹੋਆ, 16 ਪਾਸ ਲੱਗਾ ਬਸ ਡਾਕਟਰ ਵਾ ਹੈ, ਪਰ ਲੋੜ ਪੰਜਾਬ ਨੂੰ ਹੈਗੀ ਪਲੰਬਰ ਦੀ, ਉਹ ਕਰਦਾ ਕੋਈ ਨਹੀਂ। ਜੇ ਸਾਰੇ ਕਾਰੀਗਰ ਹੈਗੇ ਆ ਉਹ ਜਾਂ ਦੁਬਈ ਬੈਠੇ ਜਾਂ ਹੋਰ ਕਿਤੇ ਬਾਹਰ ਬੈਠੇ ਆ। ਸੋ ਲੋਕਾਂ ਨੂੰ ਆਹ ਜੌਬ ਜਿਹੜੀ ਲੋਕਾਂ ਦੀ ਮਾਰਕੀਟ ਲੋੜ ਹੈਗੀ ਆ ਉਹ ਪੂਰੀ ਚਾਹੀਦੀ। ਹੁਣ ਸਾਨੂੰ ਬ੍ਰਿਕਲੇਅਰ ਨਹੀਂ ਮਿਲਦੇ ਇੰਗਲੈਂਡ 'ਚ, ਬਾਹਰੋਂ ਯੂਰਪ 'ਚ ਆਉਂਦੇ ਹੈਗੇ ਆ। ਸੋ ਇੱਕ ਤਾਂ ਗਵਰਨਮੈਂਟ ਇਹ ਕਰ ਰਹੀ, ਇਹ ਅਪ੍ਰੈਂਟਿਸਸ਼ਿਪ ਸਕੀਮਾਂ ਖੋਲ੍ਹੀਆਂ ਹੈਗੀਆਂ, ਕੋਈ ਜੌਬ ਕਰੋ ਜਿੱਥੇ ਲੋਕਾਂ ਨੂੰ ਲੋੜ ਹੈਗੀ। ਕਿ ਬੱਚੇ ਸਾਰੇ ਯੂਨੀਵਰਸਿਟੀ ਜਾਣ ਵਾਲੇ ਨਹੀਂ ਹੈਗੇ, ਸਾਰੇ ਦੀ ਪੜ੍ਹਨ ਦੀ ਖਾਹਿਸ਼ ਨਹੀਂ ਹੈਗੀ, ਤਾਂ ਉਹਨੂੰ ਅਸੀਂ ਟ੍ਰੇਨ ਕਰੋ ਕਿ ਇਹ ਲੋੜ ਹੈ ਕਮਿਊਨਿਟੀ ਦੀ, IT ਦੀ, ਇੰਫਰਾਸਟਰਕਚਰ ਦੀ, ਹਾਈ ਲੈਵਲ ਜੌਬਸ ਹੈਗੀਆਂ ਉਹ ਕ੍ਰੀਏਟ ਕਰਦੇ ਹੈਗੇ ਆ। ਅਤੇ ਇੱਕ ਤਾਂ ਸਾਨੂੰ ਉਹਨੂੰ ਮੈਚ ਕਰਨ ਦੀ ਲੋੜ ਹੈਗੀ ਹੈ। ਸੋ ਆਹ ਗੌਰਮੈਂਟ ਦੀ ਬੜੀ ਇਨਵੈਸਟਮੈਂਟ ਇਸ ਗੱਲ 'ਚ ਹੈਗੀ ਆ। ਔਰ ਦੂਜੀ ਗੱਲ ਹੈਗੀ, ਮੈਂ ਮਹਿਸੂਸ ਕਰਦਾ ਕਿ ਅੱਜ ਲੇਬਰ ਪਾਰਟੀ ਨੇ ਕੀਤਾ ਕਿ ਜੇ ਟਿਊਸ਼ਨ ਫੀਸ ਹੈਗੀਆਂ ਆ ਉਹ ਵੀ ਪ੍ਰਪੋਰਸ਼ਨ ਹੋਣ। ਕਿ ਮੈਂ ਪੜ੍ਹਿਆ ਸਾਨੂੰ ਗ੍ਰਾਂਟ ਮਿਲਦੀ ਹੁੰਦੀ ਸੀ, ਗ੍ਰਾਂਟ ਮਿਲਦੀ ਸੀ, 2 ਮਹੀਨੇ ਛਕ ਲਈਦੀ ਸੀ, ਤੇ ਬਾਅਦ ਚ ਮੰਮੀ ਡੈਡੀ ਨੂੰ ਕੁਛ ਦਿੱਤਾ ਨਹੀਂ ਗਵਰਨਮੈਂਟ ਨੇ। ਲੋਨ ਲੈਣੇ ਕਿ ਬੱਚੇ ਹੁਣ ਡਿਗਰੀ ਛੱਡ ਗਏ ਆਉਂਦੇ 32,000 ਲੋਨ ਹੈਗੇ ਆ। ਉਹ ਵੀ ਲੋਕ ਘਟਾਏ ਜਾਣ, ਬੱਚਿਆਂ ਨੂੰ ਹੈਲਪ ਕੀਤੀ ਜਾਵੇ। ਐਜੂਕੇਸ਼ਨ ਅਵੇਲੇਬਲ ਟੂ ਆਲ ਬਣਾਇਆ ਜਾਵੇ, ਐਕਸੈਸਿਬਲ ਔਰ ਅਪਰੋਪਰੀਏਟ ਐਜੂਕੇਸ਼ਨ, ਕਿ ਜੋ ਲੋਕ ਉਹ ਜੋਬਾਂ ਦੇ ਮੁਤਾਬਕ ਕੀਤੀ ਜਾਣ। ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਆ। ਐਂਡ ਅਗਲੇ ਸਾਲ ਤੁਹਾਡੇ ਇਲੈਕਸ਼ਨ ਆ, ਐਂਡ ਐਜ਼ ਆਲਵੇਜ਼ ਅਸੀਂ ਤਾਂ ਤੁਹਾਨੂੰ ਸਪੋਰਟ ਕਰਾਂਗੇ ਕਿਉਂਕਿ ਤੁਸੀਂ ਲੋਕਲ ਆ ਸਾਊਥ ਹਾਲ ਦੇ, ਐਂਡ ਤੁਸੀਂ ਕਮਿਊਨਿਟੀ 'ਚ ਹੈਗੇ ਆ, ਅੱਛਾ ਕੰਮ ਵੀ ਕੀਤਾ, ਲੋਕਾਂ ਨੂੰ ਬਿਮਾਰ ਬੰਦਿਆਂ ਦਾ ਇਲਾਜ ਕਰਨਾ ਇਹ ਵੀ ਕਿਸਮ ਦੀ ਸੇਵਾ ਹੈ। ਸਭ ਤੋਂ ਬੜੀ ਸੇਵਾ ਡਾਕਟਰ ਦਾ ਰੱਬ ਦਾ ਰੂਪ ਹੁੰਦਾ ਕਹਿੰਦੇ, ਪਰ ਆਲਸੋ ਤੁਸੀਂ ਸਾਡੇ ਆਂਗਰ ਸਿੱਧੀ ਗੱਲ ਕਰਦੇ ਆ, ਐਂਡ ਤੁਸੀਂ ਹਿੱਤ ਦੀ ਗੱਲ ਕਰਦੇ ਆ ਪਬਲਿਕ ਦੀ, ਐਂਡ ਤੁਸੀਂ ਪਬਲਿਕ ਨਾਲ ਜੁੜੇ ਹੋਏ ਆ। ਗੁੱਡ ਲੱਕ ਇਨ ਥੈਂਕ ਯੂ ਵੈਰੀ ਮਚ। ਉਹ ਹਿੱਤ ਦੀ ਗੱਲ ਕਰਦੇ ਆ, ਹੌਸਲਾ ਜਿੱਦਾਂ ਲੋਕਾਂ ਨੇ ਦਿੱਤਾ, ਪਬਲਿਕ ਦਾ ਹੌਸਲਾ, ਜਾਂ ਰੱਬ ਹੈਗਾ ਆ ਉਹ ਕਿਤੇ ਉੱਤੇ ਨਹੀਂ ਵਸਦਾ, ਲੋਕਾਂ 'ਚ ਵਸਦਾ ਆ, ਉਹੀ ਤਾਂ ਮਦਦ ਕਰਦੇ ਹੈਗੇ ਆ। ਜਿਹੜੀ ਆਵਾਮ ਹੈਗੀ ਆ ਅਕਾਲ ਪੁਰਖ ਦਾ ਨਗਾਰਾ ਆ।
ਸੋ ਜੇ ਹੌਸਲਾ ਮੇਰੇ ਹੈਗਾ ਇਹ ਲੋਕਾਂ ਦਾ ਦਿੱਤਾ ਹੌਸਲਾ ਹੈਗਾ। ਵਾਹ ਜੀ ਵਾਹ, ਥੈਂਕ ਯੂ ਕਿ ਤੁਸੀਂ ਸ਼ੋਅ ਦੇਖਿਆ ਤਾਂ ਥੈਂਕ ਯੂ ਡਾਕਟਰ ਸਾਹਿਬ ਦਾ ਜੋ ਅੱਜ ਆਏ ਆ ਤੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਦੇਖੋ ਹੁਣ ਸਿੱਧੀ ਟ੍ਰੇਨਾਂ ਚੱਲਿਆ ਕਰੂੰਗੇ ਸਾਊਥ ਹਾਲ ਤੋਂ ਇਲਫੋਰਡ, ਹੁਣ ਇਲਫੋਰਡ ਭਰੂਗਾ ਅੱਗੇ ਕਿਹੜਾ ਖਾਲੀ ਪਿਆ। ਬਟ ਯੈਸ ਕ੍ਰੋਸ ਰਾਇਲ ਐਂਡ ਹਾਊਸਿੰਗ ਘਰ ਬਣਾ ਰਹੇ ਆ ਐਂਡ NHS ਦਾ ਵੀ ਈਲਿੰਗ ਦਾ ਹੋਪਫੁਲੀ ਕਿ ਉਹਦਾ ANA ਬਚ ਸਕਦਾ। Thank you very much, Dr. Sahota. Good luck. Thank you, and we'll have you on again in the future. Love to be here. Good luck for next year as well. Thank you. And please come on. ਅੱਜ ਲਈ ਇੰਨਾ ਹੀ ਸੀਗਾ। ਅਸੀਂ ਤੁਹਾਨੂੰ ਮਿਲੂਗੇ ਫਰਾਈਡੇ ਜਦੋਂ ਤੁਹਾਡੇ ਨਾਲ ਫਿਰ ਅਸੀਂ ਮਾਰੀ ਕਰਾਂਗੇ ਇਮੀਗ੍ਰੇਸ਼ਨ ਦੀ, ਤੁਹਾਡੇ ਸਵਾਲਾਂ ਦੇ ਜਵਾਬ ਦੇਂਗੇ। ਫਿਲਹਾਲ ਅੱਜ ਮੇਰੇ ਵੱਲੋਂ ਤੇ ਡਾਕਟਰ ਸਾਹਿਬ ਵੱਲੋਂ ਇੰਨਾ ਹੀ ਸੀਗਾ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।